कायनात तेतो रब किथे मंगली सी कायनात तेतो जो एनी मुश्किल हुई है रब सिसकदे हुए शब्दां विच एक सख्शी ता मंगिया सी। सत श्री अकाल दोस्तों, मैं सरबजीत सिंह ढंक ते तुसी देख रहे हो के टीवी ते के टीवी ते देख रहे हो थोड़ा अपना मन पसंदा प्रोग्राम जिसका नाम है वाजीवा। दोस्तों हमेशा की तरह पहला एक कहानी ते उस तो बाद असी रूबरू करावांगे अज दे गेस्ट नाल। सो कहानी कुछ इस तरह सी कि एक बारी एक कां आकाश उड़िया जा रहा सी ते उन्हें अपनी चुंझ विच एक मीट का पीस दबिया होया सी ते वो एक ऐसी जगह की तलाश कर रहा सी जिथे वो जाके बैठ के आराम नाल उस मीट के पीस नू खा सके। ते जदों आकाश विच उड़ रहा सी वो उड़दे उड़दे उन्हें देखा कि उदे नाल उदे पिछे जिहड़े आ वो एक इलां का जिहड़ा ग्रुप सी वो उहदे पिछे पै गया क्योंकि इलां ने देख लिया सी कि कां की चुंझ विच मीट का टुकड़ा है। कां ने सोचा भी ये तो मेरा, मैं लिया मीट का टुकड़ा। वो की करन लगा कि होर तेज़ उड़न लग पाया और काफ़ी ऊंचाई पर चला गया। लेकिन थानू पता है भी जी इलां ने वो ज़्यादा स्ट्रोंोंग होंदिया ने, मजबूत सगिया, तो वो पिछा करते हुए काफ़ी उपर चले गई। हूँ कां डर लग्या तो कां बड़ा स्ट्रैस हो गया, घबरा गया कि हूँ मैं की करा। जदों उड़ रहा सी वो तो उन्होंने उड़ते उड़ते नाल ही एक होर पक्षी जिन्हों आप गरुड़ कह दें, जो तुम पढ़िया होना पुरानिया गाथा च भी अपने ग्रंथा च भी कि विष्णु का वाहन भी रहा वो गरुड़ पक्ष जोड़ा पक्षी से उन्होंने मिलया। तो गरुड़ ने देखा कि एक कां जड़ा आ बहुत नर्वस होया, बहुत डरिया होया, वो कोल जा गया तो जाके उड़ते उड़ते कहता भी की गल, तू बड़ा नर्वस डिस्टर्ब और बड़ा स्ट्रैस लग रहा, की गल हुई है? वो कहता गरुड़ जी देखो मेरे पिछे इलां का जो जो ग्रुप वो पिया मैं मारन की कोशिश कर रहा है। तो जोड़ा गरुड़ है वो मुस्कुराया, वो कहता नहीं ये तेरे पिछे नहीं पिया ना कि तेनू मारन की कोशिश कर रहा है, जो तू अपनी चुंझ में मीट का पीस रखे है ना वो पिछे पिया है, तू इन सिट दे देखी कुछ नहीं होंगे। लेकिन कां ने कहा भी नहीं ये तो मेरा सेगा, मैं क्यों सिटा, मैं इनू लेके आया। पर गरुड़ ने समझाया नहीं तू देख अगर तू इन सिट दे तो तेरा जोड़ा उड़ना बहुत आसान हो जाएगा, तू आराम अपने घर जा सकता। कां ने गरुड़ की गल मान ली तो उसने वो जो मीट का टुकड़ा वो चुंझ में सी वो थले सिटता। जदों वो थले सिटिया तो सारिया इलां वो पिछे पै गई मीट के पिछे क्योंकि वो जा रहा है थले जमीन के उपर। तो गुरु ने कहा देखिया तू एवं इन्नी टेंशन च बैठा सी, इन्ना स्ट्रैस हो बैठा, डरिया बैठा सेगा, लेकिन जो तू असल च ये पीस जरा सिटिया हूँ तू बिल्कुल अपने आप में निडर हाँ, कोई तेन कोई प्रॉब्लम नहीं है, तेरे पिछे कुछ नहीं हैगा, तू जिते जाना चाहता जा सकता है। कां ने भी सोचा वाकई ये सच्चाई है कि मैं जोड़ा चीज़ अपनी जो अपने चुंझ च लैके जा रहा है उन्होंने छड़ता हूँ तो हूँ मैं आराम ना जा रहा हाँ। तो वो बड़े आराम के नाल फिर अपने वाल अपने उन्हें जोड़ा घर वालों उन्हें चलाना कर लिया। सो एक कहानी सानू सारों ये शिक्षा देती है कि जी साडे विच भी असी अजकल की है अपने बहुत बर्डन लैके जी रहे हैं। एक बर्डन सब तो बड़ा बर्डन साड़ी जिंदगी है ईगो, अहंकार जिन्हों आप कहने घमंड कह लीए, वो जो आप छड़ दिए तो देखो आप किन्ने आराम ना जी सकते हैं। और दूसरी शिक्षा ये भी देती है कहानी कि साडे विच जैलसी बहुत है, असी अगर जैलसी भी छड़ दईए और असी जे सोचिए कि हाँ असी अब साडा तो वो दूसरा साडा जिहड़ा भरा आ वो साडे तो बड़ा हो गया और असी जलन महसूस करते हैं, जैलस होंगे या किसी होर ने गड्डी ले ली असी क्यों नहीं लै सकते। जिंदगी जिहड़ी ये चीज़ां जे आपां छड़ दईए तो जिंदगी बड़े आराम नाल बीत सकती है। सो एक कमांड अपनी ईगो ते जैलसी छड्डो, ये प्यार करो सारिआं नाल, असी मिट्टी दे बंदे हाँ, मिट्टी छोए हाँ तो मिट्टी ची दफन हो जाना है, सो नाल आपां कुछ नहीं लैके जाना। तो घमंड जिहड़ा वो बहुत बुरी चीज़ है, घमंड कभी नहीं करना चाहिए। किसी ने शायर ने कहा भी ना कि जे कभी घमंड आ जाए तो शमशान का गेड़ा ला आई, देखी उत्थे ते तो चंगे इंसान भी कब्रां च पए। सो ये जिहड़ी कहानी है ये सानू शिक्षा देती है कि ईगो जैलस घमंड सब छड्डना चाहिए सानू और अपनी जिंदगी नू बड़े आराम नाल जीना चाहिए। तो दोस्तों ये सी अज की कहानी। हुण वेला है उस शख्स नूं मिलाण दा, उस शख्सियत नूं मिलाण दा तुहाडे नाल जो बहुत वधिया लिखते ने और इन्ना वधिया लिखते ने कि तुसीं जदों सुणोगे उहनां नूं तुसीं आप कहोगे वाह जी वाह। इन्हां ने लिखणा बहुत पहला शुरू कीता सी पर कुछ कहिंदे जिंदगी दे रिझेवियां करके उहनां दीआं जिहड़ियां कवितावां सी उह काफ़ी लेट छपियां और हुण उहनां दी दो किताबां भी मार्केट 'च आ चुकियां ने। और क्योंकि करोना चल रहा है हाले तक वो इत्थे इंग्लैंड की धरती ते नहीं पहुंचिया, लेकिन पंजाब विच वो इस वेले पब्लिश हो चुकिया ने। आपां इन्हां नाल गलबात करांगे और इन्हां नूं पुछांगे उस तो उस किताबां बारे।
लो हुण थोड़े रूबरू करते हैं उस शख्सियत नूं, उस कलाकार नूं जिसका नाम है गुरमेल कौर संघा जी। गुरमेल कौर जी थोड़ा बहुत बहुत स्वागत है साढ़े वाहजीवाह प्रोग्राम च। तुसीं भी दर्शकों सत श्री अकाल बुला हाँ लो। जी सरबजीत जी, थोड़ा ते थोड़ी सारी टीम दा मेरे वालों बहुत बहुत धन्यवाद जो तुसी मैनू KTV दे रूबरू करवाया, ते मेरे वालों KTV देखण वाले सारे दर्शकों नू प्यार ते सत्कार सहित सत श्री अकाल आदाब। गुरमेल कौर जी पहले तो थोड़ा जी आया इतने साढ़े को, लंडन तो चल के आए हो, इन्ना हाँ टाइम अपने जी रिज्यूमे चो कढ़िया तुसीं, क्योंकि कहते हैं लेडी की जिंदगी रिज्यूमे काफ़ी होंगे ने। हाँ जी पर सब तो पहले तो ये दसो भी थोड़ा पिछोकड़ की है, क्योंकि साढ़े दर्शक जानना चाहते हैं भी थोड़ा पिछोकड़ की है, कितों हो तुसीं ते कदों तुसीं यूके च आए। हाँ जी मेरा जी रहीमपुर जिला जलंधर दे विच जन्म होया, हाँ जी ते मेरे डैड दा नाम सी सरदार मोहन सिंह संघा, ते मम्मी दा नाम दलबीर कौर, अच्छा जी ते पिंड दी जड़ी मुढ़ली पढ़ाई मैं स्कूल तो कीती, ते कॉलेज मैं BA कीती सी गुरु नानक नेशनल कॉलेज फॉर विमेन नकोदर, हाँ जी गुरमेल ते MA मैं पंजाबी दी पंजाबी यूनिवर्सिटी पटियाला तो कीती। कौर जी, जिहड़ा थानू लिखण दा शौक सी, जी थोड़े परिवार च होर भी कोई लिखता सी या तुसी इकल्ले लिखण लगे हो अपने? ये कोई कुदरत का करिश्मा कह सकते हैं, मैं पहला ही छोटी हुंदी तो ही मैनू थोड़ा थोड़ा लिखण दा गाउण दा शौक सी, स्कूल च भी गाया, फिर मैं कॉलेज भी लिखदी गाउंदी रही, पर कॉलेज च जदों मैगजीन दे लई एडिटर पंजाबी विंग दा एडिटर स्टूडेंट एडिटर दी चोण कर रहे सी, ते उहदे च मैनू सिलेक्ट कीता गया, हाँ जी ते उहदे च पहला मैगजीन चिड़ियां दा चंबा छपदा सी गुरु नानक नेशनल कॉलेज फॉर विमेन नकोदर तों सालाना, उहदे च मेरी एक कविता भटकदी बेबसी ते मेरी एक कहानी छपी सी। सो तुसी मतलब कॉलेज च लिखना शुरू हाँ कीता जी, ते जाके? फिर जब यूनिवर्सिटी गई उत्थे मेरी अधूरी कहानी मेरी प्रकाशित हुई, उत्थे दा मैगजीन चिराग निकलदा सी यूनिवर्सिटी दा, ते बस उत्थों मैनू फिर चालू हो गया, फिर मैनू पता लगन लग गया भी पब्लिश भी हो सकदियां हैं, हाँ ते जी हाँ शायद जी मेरे च कुछ हैगी एबिलिटी, जिहड़ा उन्होंने सिलेक्ट एडी यूनिवर्सिटी चो एडे कॉलेज चो मैनू सिलेक्ट कीता है, हाँ जी ते हाँ जी फिर मैं बस उत्थों लिखना शुरू कर दिता। चलो मैनू पता है तुसी लिखते बहुत वधिया हो और हर विषय ते तुसी लिखते हो, जी पर कहते हैं जिदा मैं पहला गल की थी भी जिहड़ी औरत दी जिंदगी च कई रिज्यूमे होंदे ने, जी क्योंकि एक मर्द है जिहड़ा वो तां काम करके आके घर बह जांदा है, हाँ जी लेकिन जिहड़ियां लेडीज़ ने उन्हां नूं काम भी करके जांदियां बाहर, फिर उन्हें बच्चे भी देखने, घर का भी सारा काम करना, हाँ जी इन्हें का जिहड़े तुसी कहंदे रिज्यूमिया चों हाँ किस जी तरह टाइम कढ लैंदे फिर लिखण दा? हाँ जी, मैं ट्राई करूँगी थानू कविता च ही दसूंगी जवाब जड़ा भी अच्छा दूंगी, चलो फिर आ जाओ आप कविता जी ते सुनने हाँ आते थोड़ा जी के जड़े मैं जवाब सी हो। हाँ जी, ते क्योंकि जदों इत्थे मैं 1997 च मैं इंग्लैंड च विआह करके आई सी, ते फिर हुण लंडन च पक्के तौर ते इत्थे परिवार दे नाल रहि रही हां, ते मैं क्या जद जद कविता गाउणी चाही, दिल दी रीझ पगाउणी चाही, जद जद कविता गाउणी चाही, दिल दी रीझ पगाउणी चाही, आ मजबूरियां अगे खड़ियां, शौक मेरे दे नाल जा लड़ियां, जद जद हेक लगाउणी चाही, दिल दी रीझ पगाउणी चाही, मौसम रंगला हो ना सकिया, जख्म दिल दे तो ना सकिया, मौसम रंगला हो ना सकिया, जख्म दिल दे तो ना सकिया, कला दी मलम लगाउणी चाही, जद जद कविता गाउणी चाही, क्या बात है जी, सिखर दुपहरे शीतल धुप सी, छाई च फेरे रहिंदी चुप सी, सिखर दुपहरे शीतल धुप सी, छाई च फेरे रहिंदी चुप सी, जद संधली अख कमाउणी चाही, जद जद रीझ कमा पगाउणी चाही, शब्दां ने गल रो रो दसी, जिंदगी संगा खिड़ खिड़ हसी, शब्दां ने गल रो रो दसी, जिंदगी संगा खिड़ खिड़ हसी, किस्मत जद क्या चमकौनी चाही, जद जद कविता गाउणी चाही, दिल दी रीझ पगाउणी चाही, जद जद कविता गाउणी चाही। बात है भैन जी, बहुत वधिया तरीके ना तुसी गा के सुनाया सानू, दस्या हाँ भी जी जिंदगी च किदां लिखदे आ या की हुंदा आ। चलो आपां गल कर रहे सी रिज्यूमियां दे, है ना, कई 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 काम करने पैंदे जिंदगी च। हाँ जी सो तुसी जिंदगी च तुसी गा के सुनाया भी बहुत वधिया तरीके नाल भी, हाँ मैं लिखदी हाँ हाँ जी उस गल। होर तुसी कि कि टॉपिकां दे जिदा पता लग्या तुसी बहुत डिफरेंट डिफरेंट टॉपिकां ते भी गल करते हो लिखते हो,
हाँ जी जे आपां गल करिए जिंदगी च हुण पैसा भी बहुत जरूरी हुंदा है, जे जी आपां लिखी जाइए लेकिन पैसा साडी जिंदगी च ना होवे हाँ तां जी फिर की करो करांगे आपां ना। सो गल उत्थे आ जांदी है भी हर चीज़ नूं पाण लई पैसा भी जरूरी है, लेकिन जिहड़े नाल अपने शौक है जो अपना दिल दीआं गल्लां हुंदीआं उह वी कलम ते उतारनियां बहुत जरूरी हुंदीआं। सो उह किस तरह करदे हो तुसीं? हाँ जी, ये मैं थोनू दो तरह नाल जवाब दिंदी हाँ। पहला आ कि जिंदगी जदों असी पैसा कमाउणा, पैसा सानू हर चीज़ लई अजकल पैसा चाहिए, हाँ जी पैसे तो बिना जिंदगी अजकल कुछ भी नहीं, कुछ भी नहीं। हाँ क्योंकि जी दुनिया भी थोड़ी चमक दमक देखती आ, थोड़ा स्टेटस देखती आ, लोगों च पहला वाला प्यार सतिकार नहीं रह गया, सिर्फ पैसा, मोस्टली मेजोरिटी पैसे नू तरजीह दिंदी है। पर जे तुसीं देखिया मैं सो अपनी अभी अपनी जिहड़ी कहानी सुनाई सी उस च भी यही गल कही उच सी कि भी असीं यही सी, जेलस जेलस ना फील उही मैं करिए। क्या मेरे कम दी चीज़ सी, वो यही अच्छा मैसेज मैं दिनी है। ते आ जाओ फिर तुसीं मैं जो लिखिया साडे दर्शकां नूं भी वो मैसेज हाँ दे जी, दो। पहला आपां जिंदगी बारे पढ़दे ते नाल ही मैं नाल लगदी पैसे बारे बोलूंगी। ठीक है जी आ जाओ। दुखां सुखां दा मेल जिंदगी, अज भुलेखां दा खेल जिंदगी। दुखां सुखां दा मेल जिंदगी, अज भुलेखां दा खेल जिंदगी। किसे नू चाड़ बिठावे तख्त ते, किसे दी बना दवे रेल जिंदगी। एक बिन खेचड़ों छू ले टीसी, खा खा धक्के भी एक फेल जिंदगी। क्या बात है एक जी, ना लइए प्रेम कहानी, एक ना लइए जेल जिंदगी। कईयां लई पग पग चुनौती, कईयां लई है वेल क्या जिंदगी। बात, वाह, जाबर लई रंग रलियां जीवन, बेबस लई है चुड़ैल जिंदगी जिंदगी। बहुत कदे सुख। भजदिया खड़ जावे, ज्यों पटड़ियों उतरी रेल जिंदगी। कदी भजदिया खड़ जावे, ज्यों पटड़ियों उतरी रेल जिंदगी। उड पुड जानी जी लो रज के, ज्यों फुल ते पई तरेल जिंदगी। समझ सकी गुरमेल ना इसनू, समझ सकी गुरमेल ना इसनू, ए बन बैठी ज्यों रखेल जिंदगी। दुखां सुखां दा मेल जिंदगी, अज भुलेखां दा खेल खेल जिंदगी, जिंदगी। क्या बात है जी, बहुत बढ़िया। हाँ जी, क्योंकि हुण जिंदगी जिदा आपां गल कीती है पहलां भी तुसीं कह रहे भी हाँ मैं कुछ मतलब लिखदी हूँ उहदे बारे है ना हाँ जी जिंदगी बारे, पर तुसीं नाल ही जवाब कहा सी मैं दूसरा दूसरा भी जवाब दूंगी पैसों का। हाँ जी पैसिआं दा, वो मैं उस गल ध्यान आवे हाँ वो जी कितना जरूरी है जिंदगी च उहदे बारे भी हाँ सारे जी। दर्शकां नाल सांझ करो। ये जग च मेले पैसे दे, ए दुनिया सारी पैसे दी। पैसे दे सज्जन मित्र रह गई, रिश्तेदारी पैसे पैसे दी, दी। क्या ए बात है, दुनिया सारी पैसे दी। जिंदगी दे दुख सुख जरदे हाँ, नेकियां वफाइयां करदे हाँ। जिंदगी दे दुख सुख जरदे हाँ, नेकियां वफाइयां करदे हाँ। दिल टुटदा जांदे छड अपने, जदे आउंदी वारी पैसे पैसे दी। दी, क्या एह बात है, दुनिया सारी पैसे दी। मां जाए ते सज्जन दिल जानी, इथों तक अपनी जिंदगानी। क्या बात मां जाए ते सज्जन दिल जानी, तो इथों तक तक अपनी अपनी जिंदगानी। जिंदगानी, खेड विच गरीबी झंब जांदी, सारी दुश्वारी पैसे दी। एह दुनिया सारी पैसे दी। साथ तिया पुत्र छड जांदे, एहसान दिलां चों कढ जांदे। साथ तिया पुत्र छड जांदे, एहसान दिलां चों कढ जांदे। जे हीरो बनना विच खलकत रख, भरी पटारी पैसे दी। क्योंकि एह दुनिया सारी पैसे पैसे दी, दी। क्या बात है जी, पैसे लई भाई मार दिंदे, सच नू सूली चाड़ दिंदे। जिंदगी तो कर देवे मौत करे, जिंदगी तो कर देवे मौत कदे, ऐसी मत मारी पैसे दी। एह दुनिया सारी पैसे दी। क्या बात प्यार किए व्योपार किए, है, इत्थे जित किए ते हार हार किए, क्या किए। बात है, प्यार किए व्योपार किए, इत्थे जित किए ते हार किए।
ਵਿੱਚ ਮੁਸੀਬਤ ਡੋਬ ਜਾਂਦੇ ਜਿੱਥੇ ਹੁੰਦੀ ਯਾਰੀ ਪੈਸੇ ਦੀ ਇਹ ਦੁਨੀਆ ਸਾਰੀ ਪੈਸੇ ਦੀ ਸੰਗਾ ਪੈਸਾ ਹੀ ਸਭ ਕੁਝ ਨਹੀਂ ਪੜ ਬਾਣੀ ਤੂੰ ਮਕਸਦ ਬੁੱਝ ਲਈ ਸੰਗਾ ਪੈਸਾ ਹੀ ਸਭ ਕੁਝ ਨਹੀਂ ਪੜ ਬਾਣੀ ਤੇ ਮਕਸਦ ਬੁੱਝ ਲਈ ਨਾਮ ਖੁਮਾਰੀ ਅੱਗੇ ਜ਼ੀਰੋ ਹੈ ਖੁਮਾਰੀ ਪੈਸੇ ਦੀ ਇਹ ਦੁਨੀਆ ਸਾਰੀ ਪੈਸੇ ਦੀ ਸਭ ਰਿਸ਼ਤੇਦਾਰੀ ਪੈਸੇ ਦੀ ਕੀ ਬਾਤ ਹੈ ਬਹੁਤ ਵਧੀਆ ਜੀ ਵਾਕਈ ਤੁਸੀਂ ਇਹ ਦੱਸਤਾ ਵੀ ਜਿਹੜੀ ਦੁਨੀਆਦਾਰੀ ਅੱਜ ਕੱਲ੍ਹ ਉਹ ਪੈਸੇ ਦੀ ਰਹਿ ਗਈ ਹੈ ਜਿਹਦੇ ਕੋਲ ਪੈਸਾ ਹੈ ਉਹਦੇ ਕੋਲ ਸਭ ਕੁਛ ਹੋਵੇ ਸਭ ਕੁਛ ਹੈ ਪਰ ਕਈ ਵਾਰੀ ਹੁੰਦਾ ਨਾ ਆਪਾਂ ਕੋਈ ਜਿੱਦਾਂ ਮੰਗਤਾ ਜਾ ਰਿਹਾ ਹੁੰਦਾ ਬਰਤਨ ਲੈ ਕੇ ਤਾਂ ਆਪਾਂ ਸੋਚਦੇ ਹਾਂ ਸ਼ਾਇਦ ਇਹ ਮੰਗਤਾ ਹੈ ਸਭ ਤੋਂ ਕੁਛ ਮੰਗਣ ਆਏਗਾ ਪਰ ਇਹ ਵੀ ਸਾਡੀ ਕਈ ਵਾਰੀ ਸੋਚ ਜਿਹੜੀ ਗਲਤ ਹੁੰਦੀ ਹੈ ਕਿਉਂਕਿ ਜ਼ਰੂਰੀ ਹੁੰਦਾ ਜਿਹੜਾ ਮੰਗਣ ਜਾ ਰਿਹਾ ਹੈ ਉਹ ਆਪਾਂ ਉਹਨੂੰ ਕਹੀਏ ਵੀ ਉਹ ਕੁਛ ਮਤਲਬ ਸਭ ਤੋਂ ਮੰਗੇਗਾ ਕਈ ਵਾਰੀ ਇਹ ਹੁੰਦਾ ਵੀ ਉਹ ਸ਼ਾਇਦ ਆਪਣਾ ਸਭ ਕੁਛ ਦੇ ਕੇ ਆਇਆ ਹੁੰਦਾ ਹੈ ਆਪਾਂ ਨੂੰ ਬਹੁਤ ਸੋਚ ਸਮਝ ਕੇ ਕੋਈ ਵੀ ਫੈਸਲਾ ਕਰਨਾ ਪੈਂਦਾ ਜ਼ਿੰਦਗੀ ਚ ਗਰਦੇਸ਼ਕੋ ਜਿਸ ਤਰ੍ਹਾਂ ਅੱਜ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਅੱਜ ਦਾ ਅਸੀਂ ਟੋਪਿਕ ਉਹ ਖੁੱਲ੍ਹਾ ਟੋਪਿਕ ਹੈ ਸੋ ਕਿਸੇ ਤਰੀਕੇ ਕਿਸੇ ਵੀ ਆਪਾਂ ਟੋਪਿਕ ਦੀ ਅੱਜ ਗੱਲ ਕਰ ਸਕਦੇ ਹਾਂ ਜਾਂ ਕਵਿਤਾ ਆਪਾਂ ਸੁਣਾ ਸਕਦੇ ਹਾਂ ਜੋ ਤੁਸੀਂ ਵੀ ਲਿਖੀ ਹੈ ਅਤੇ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਵਿੱਚ ਗੁਰਮੇਲ ਕੌਰ ਸੰਘਾ ਜੀ ਜੋ ਲੰਡਨ 'ਚ ਰਹਿੰਦੇ ਨੇ ਪਰ ਸਾਡੇ ਕੋਲ ਸਟੂਡੀਓ 'ਚ ਪਹੁੰਚੇ ਨੇ ਅੱਜ ਔਰ ਹਰ ਟੋਪਿਕ 'ਤੇ ਇਹਨਾਂ ਨੇ ਲਿਖਿਆ ਉਹ ਬੜੇ ਵਧੀਆ ਤਰੀਕੇ ਨਾਲ ਇਹ ਲਿਖਦੇ ਨੇ ਅਤੇ ਗਾਉਂਦੇ ਵੀ ਬਹੁਤ ਸੋਹਣਾ ਨੇ ਅਤੇ ਮੇਰੇ ਹਿਸਾਬ ਨਾਲ ਤਕਰੀਬਨ 5-7 ਮਿੰਟ ਤੱਕ ਅਸੀਂ ਜਿਹੜੀਆਂ ਹੋਰ ਆਪਣੀਆਂ ਕਾਲ ਲਾਈਨਸ ਖੋਲ੍ਹ ਦੇਣੀਆਂ ਆ ਅਤੇ ਤੁਸੀਂ ਥੱਲੇ ਨੰਬਰ ਸਕਰੋਲ ਹੋਣ ਲੱਗ ਪਾਉਣਾ ਆ 0121-289-5000 'ਤੇ ਰੈਡੀ ਰਹੋ 5-7 ਮਿੰਟ ਤੱਕ ਅਸੀਂ ਲਾਈਨ ਖੋਲ੍ਹਾਂਗੇ ਅਤੇ ਆਪਣੀ ਫੋਨ ਫੋਨ ਚੱਕੋ ਅਤੇ ਕਾਲ ਕਰਨ ਲਈ ਰੈਡੀ ਰਹੋ ਔਰ ਆ ਜਾਓ ਤੁਸੀਂ ਵੀ ਇਸ ਸ਼ੋਅ ਦਾ ਹਿੱਸਾ ਬਣੋ ਅਤੇ ਉਦ ਤੱਕ ਆਪਾਂ ਹੋਰ 5-7 ਮਿੰਟ ਗੁਰਮੇਲ ਕੌਰ ਜੀ ਹੋਣਾ ਗੱਲ ਕਰਦੇ ਹਾਂ ਗੁਰਮੇਲ ਕੌਰ ਜੀ ਹੋਰ ਤੁਸੀਂ ਕੀ ਲਿਖਿਆ ਹੈ ਅੱਜ ਹਾਂਜੀ ਕੁਛ ਜੋ ਤੁਸੀਂ ਤੁਹਾਡੇ ਆਪਣੇ ਤੁਹਾਡੇ ਦਿਲ ਦੇ ਬਹੁਤ ਨਜ਼ਦੀਕ ਹੋਵੇ ਜਿਹੜੀ ਚੀਜ਼ ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਓਹੋ ਅਤੇ ਮੈਂ ਵੈਸੇ ਮੈਂ ਤੁਹਾਨੂੰ ਇੱਕ ਮਿੰਟ ਹੋਰ ਦੱਸ ਦਵਾਂ ਮੈਂ ਆਪਣੇ ਟੈਕਨੀਕਲ ਟੀਮ ਨੂੰ ਵੀ ਕਹਿਣਾ ਜਿਹੜੀ ਤੁਹਾਡੀ ਦੋ ਕਿਤਾਬਾਂ ਆਈਆਂ ਆਪਾਂ ਉਹਦੇ ਬਾਰੇ ਵੀ ਗੱਲ ਕਰ ਲਈਏ ਠੀਕ ਹੈ ਜਿਹੜੀ ਤੁਹਾਡੀ ਦੋ ਕਿਤਾਬਾਂ ਪਹਿਲਾਂ ਆਈਆਂ ਸਨ ਉਹ ਦੱਸੋ ਵੀ ਕਿਹੜੀ ਕਿਹੜੀ ਕਿਤਾਬ ਹੈ ਅਤੇ ਮੈਂ ਆਪਣੀ ਟੀਮ ਨੂੰ ਕਹੂੰਗਾ ਵੀ ਜੇ ਉਹ ਸਕਰੀਨ ਦੇ ਉੱਪਰ ਉਸ ਕਿਤਾਬਾਂ ਨੂੰ ਦਿਖਾ ਸਕਦੇ ਨੇ ਤਾਂ ਜ਼ਰੂਰ ਦਿਖਾਉਣ ਤਾਂ ਕਿ ਸਾਡੇ ਦਰਸ਼ਕ ਵੀ ਦੇਖ ਲੈਣ ਕਿ ਜਿਹੜੀ ਇਹ ਕਿਤਾਬ ਤੁਹਾਡੀਆਂ ਛਪੀਆਂ ਹੈ ਔਰ ਜੋ ਇੰਡੀਆ 'ਚ ਇਸ ਵੇਲੇ ਹੈਗੀਆਂ ਕਿਸੇ ਕਾਰਨ ਵਿੱਚ ਇੱਥੇ ਨਹੀਂ ਪਹੁੰਚਿਆ ਅਤੇ ਆਪਾਂ ਉਹਦੀ ਵੀ ਗੱਲ ਕਰ ਲਈ ਸੋ ਕਿਹੜੀ ਕਿਹੜੀ ਕਿਤਾਬ ਤੁਹਾਡੀ ਹੁਣ ਆਈ ਹੈ ਜੀ ਮੇਰੀ ਇੱਕ ਕਿਤਾਬ ਦਾ ਨਾਂ ਆ ਸੱਚ ਦੇ ਬੋਲ ਹਾਂਜੀ ਅਤੇ ਦੂਸਰੀ ਦਾ ਨਾਮ ਹੈ ਦਰਦ ਵੱਲੜੀ ਇਹ ਜਿਹੜੀਆਂ ਰਚਨਾਵਾਂ ਤਕਰੀਬਨ ਸਾਰੀਆਂ ਮਿਕਸ ਉਹਨਾਂ ਦੇ ਵਿੱਚੋਂ ਮੈਂ ਕੱਢੀਆਂ ਆ ਅਤੇ ਬਾਕੀ ਰਚਨਾਵਾਂ ਦਰਸ਼ਕਾਂ ਨੂੰ ਪਾਠਕਾਂ ਨੂੰ ਪੜ੍ਹ ਕੇ ਪਤਾ ਲੱਗਣਾ ਆ ਅੱਛਾ ਜੀ ਸੋ ਫਿਰ ਤੁਸੀਂ ਜਿਹੜੇ ਸੱਚ ਦੇ ਬੋਲ ਜਿਹੜੇ ਲਿਖੀ ਆ ਉਹਦੇ 'ਚੋਂ ਕੋਈ ਖਾਸ ਜਿਹੜੀ ਤੁਹਾਡੇ ਦਿਲ ਦੇ ਨਜ਼ਦੀਕ ਹੋਵੇ ਬਹੁਤ ਜ਼ਿਆਦਾ ਵੈਸੇ ਤਾਂ ਕਲਾਕਾਰ ਹੁਣ ਦਰਸ਼ਕੋ ਤੁਸੀਂ ਸਕਰੀਨ 'ਤੇ ਦੇਖ ਵੀ ਰਹੇ ਹੋ ਇਸ ਵੇਲੇ ਜੋ ਕਿਤਾਬ ਤੁਹਾਨੂੰ ਦਿਖਾਈ ਜਾ ਰਹੀ ਹੈ ਸਕਰੀਨ ਦੇ ਉੱਪਰ ਸੱਚ ਦੇ ਬੋਲ ਅਸੀਂ ਗੁਰਮੇਲ ਕੌਰ ਜੀ ਨੂੰ ਕਹਾਂਗੇ ਇਹ ਦੋ ਕਿਤਾਬਾਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਆਈਆਂ ਹਨ ਮਾਰਕੀਟ ਵਿੱਚ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਬਾਅਦ 'ਚੋਂ ਮਿਲ ਜਾਣਗੀਆਂ ਇਹਨਾਂ ਕੋਲ ਆਪਾਂ ਨੰਬਰ ਲੈ ਕੇ ਤੁਹਾਨੂੰ ਦੱਸ ਦਾਂਗੇ ਜੋ ਇੰਡੀਆ ਵਿੱਚ ਨੇ ਗੁਰਮੇਲ ਕੌਰ ਜੀ ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਤੁਹਾਡੇ ਦਿਲ ਦੇ ਨਜ਼ਦੀਕ ਹੈ ਸੱਚ ਦੇ ਬੋਲ 'ਚ ਉਹ ਕਿਹੜੀ ਕਵਿਤਾ ਅਤੇ ਉਹ ਸਾਡੇ ਨਾਲ ਮੈਂ ਕਰੂੰ ਚਾਹੂੰਗਾ ਕਿ ਤੁਸੀਂ ਸਾਂਝੀ ਕਰੋ ਸਾਡੇ ਇਸ ਦਰਸ਼ਕਾਂ ਨਾਲ ਐਕਚੁਅਲੀ ਉਹਦੇ 'ਚ ਉਹੀ ਜਿਹੜੀ ਆਪਾਂ ਹੁਣੇ ਗੱਲ ਕਰਦੇ ਹਟੇ ਕਿ ਪੈਸੇ ਪੈਸੇ ਪਿੱਛੇ ਲੋਕ ਨਾ ਪੇਰੈਂਟਸ ਦੀ ਕਦਰ ਕਰਦੇ ਆ ਹਾਂਜੀ ਨਾ ਕੋਈ ਰਿਸ਼ਤੇ ਨਾਤੇ ਕੋਈ ਵੀ ਇਹਨਾਂ ਚੀਜ਼ਾਂ ਦਾ ਨਹੀਂ ਮਾਪੇ ਰੋਲਦੇ ਆ ਅਤੇ ਆਪਣੇ ਜਿਹੜੇ ਵਹਿਮਾਂ ਭਰਮਾਂ 'ਚ ਲੋਕ ਜ਼ਿਆਦੇ ਆ ਉਹ ਮਟੀਆਂ ਮੜੀਆਂ ਮਸਾਣਾ ਉੱਥੇ ਡੋਲੀ ਜਾਂਦੇ ਸਭ ਕੁਛ ਜਾ ਕੇ ਫੋਕੇ ਲੰਗਰ ਪਰ ਮਾਪੇ ਤੁਹਾਡੇ ਲਾਗੇ ਰੋਲਦੇ ਉਹਨਾਂ ਨੂੰ ਨਹੀਂ ਪੁੱਛਦੇ ਕੋਈ ਕਦ ਇਹ ਪੁਰਾਣੀਆਂ ਕਦਰਾਂ ਕੀਮਤਾਂ ਹੁੰਦੀਆਂ ਸੀ ਕਹਿਣਾ ਮਾਪੇ ਜਿਹੜੇ ਆ ਉਹਨਾਂ ਦੇ ਚਰਨਾਂ 'ਚ ਜੰਨਤ ਆ ਅਸੀਂ ਉਹਨਾਂ ਦੀਆਂ ਅਸੀਸਾਂ ਲਈਏ ਸਾਨੂੰ ਸਰਾਪ ਲੱਗੂ ਜਾ ਪਰ ਅੱਜ ਕੱਲ੍ਹ ਉਹ ਗੱਲਾਂ ਨਹੀਂ ਰਹਿ ਗਈਆਂ ਮੈਂ ਉਹਦੇ ਬਾਰੇ ਲਿਖਿਆ ਸੀ ਇੱਕ ਉਹ ਮੈਨੂੰ ਜਿੱਦਾਂ ਬਹੁਤ ਕਈ ਵਾਰੀ ਭਾਵੁਕ ਕਰ ਜਾਂਦੀ ਚੀਜ਼ ਹੱਕ ਦੱਬ ਗਰੀਬਾਂ ਦੇ ਲੰਗਰ ਲਾਉਣਾ ਹੈ ਡੇਰੇ ਜਾ ਕੇ ਮਾਪੇ ਭੁੱਖੇ ਵਿਲਕਣ ਜੇ ਕੀ ਲੱਭਦਾ ਮਟੀ ਤੇ ਦੁੱਧ ਚੜਾ ਕੇ ਪਾਠ ਪੂਜਾ ਰੋਜ਼ ਕਰੇ ਕਦੇ ਨਾ ਧਰਮ ਦੀ ਗੱਲ ਵਿਚਾਰੀ ਭਰਮਾਂ 'ਚੋਂ ਨਿਕਲਿਆ ਓਏ ਬੰਦਿਆ ਮੱਤ ਗਈ ਤੇਰੀ ਮਾਰੀ ਭਾਵੇਂ ਤੇਲ ਅੱਖਾਂ ਤੇ ਦਾ ਜਿੱਥੇ ਲੱਗਦਾ ਲਾਵੇਂ ਭੁੱਖੇ ਲਈ ਰੋਟੀ ਨਹੀਂ ਫੋਕੀ ਸ਼ਾਨ ਤੇ ਨੋਟ ਉਡਾਵੇਂ ਕਰੇ ਵਹਿਮ ਨਾ ਲੁੱਟਣ ਲਈ ਦਿਨ ਵਾਰ ਗ੍ਰਹਿ ਪੁੱਛਦਾ ਕਰੇ ਵਹਿਮ ਨਾ ਲੁੱਟਣ ਵਾਰੀ ਪਰਮਾਂ 'ਚੋਂ ਨਿਕਲਿਆ ਬੰਦਿਆ ਮੱਤ ਗਈ ਤੇਰੀ ਮਾਰੀ ਜਿਉਂਦੇ ਨੂੰ ਪੁੱਛਦੇ ਨਾ ਮੋਇਆਂ ਤੇ ਇਕੱਠ ਸਰਾਧ ਚੜਾਵਾ
ਜਿਉਂਦਿਆਂ ਨੂੰ ਪੁੱਛਦੇ ਨਾ ਮੋਇਆਂ ਤੇ ਇਕੱਠ ਸਰਾਧ ਚੜਾਵਾ ਕਰਦੇ ਡੇਰੀ ਮਨ ਮਤੀਆਂ ਐ ਸੰਗਾ ਊਤ ਗਿਆ ਏ ਆਵਾ ਕੁਦਰਤ ਕਰੋਪ ਹੋਈ ਦੁਨੀਆ ਫਿਰਦੀ ਮਾਰੀ ਮਾਰੀ ਕੁਦਰਤ ਕਰੋਪ ਹੋਈ ਦੁਨੀਆ ਫਿਰਦੀ ਮਾਰੀ ਮਾਰੀ ਭਰਮਾਂ ਚੋਂ ਨਿਕਲਿਆ ਬੰਦਿਆ ਮੱਤ ਗਈ ਤੇਰੀ ਮਾਰੀ क्या बात है कमल जी, बहुत वधिया तुसी दस्या भी भरमा तो जो बाहर निकलिया क्यों अपनी मत मारी जाना है, क्योंकि वाकई सच्चाई है कि आप जे पैसे आप डेरिया चाड़ दें जाके या लंगर लाने हैं, ठीक है वो भी करना चाहिए, लंगर लाना चाहिए, भुखे रजाना चाहिए आ, क्योंकि कहते हैं गुरु नानक साहब ने भी किया भी लंगर तो जरा गुरु का लंगर हैगा जो वो तो बहुत जरूरी है लाना आप, पर उदे नाल अपना अपने जो माँ बाप उन्होंने भी देखना हाँ चाहिए जी, है क्योंकि कहिंदे चैरिटी जिहड़ी आ जां तुहाडा दान पुन घर तों शुरू हुंदा है, जे तुहाडे घर च कोई भुखा बैठा आ जां मापे तुहाडे वेलकदे आ भुखे आ तां उन्हां लंगरां दा कोई लाभ नहीं हुंदा, वाकई मेरा गल इह सही है, मतलब कहण दा। क्योंकि हाँ जी कहते हैं रब ने भी किया कि जी थोड़ी जन्नत असली जो हाँ पहला जी गल की है, वो हाँ माँ जी बाप के चरणों च ही है, जे जी माँ बाप नूं तुसीं देखते नहीं तो फिर मंदिर मस्जिद गुरुद्वारे जाने का कोई फायदा कोई नहीं फायदा नहीं। साडा, हाँ है जी ना। दशको आपां गल्लां इहनां नाल जारी रखणी है हले, और इन्हों को होर भी सुनांगे, लेकिन हुण जिहड़ियां अपनियां कॉल्स दी लाइन वो खुल चुकियां ने, सो जे तुसी रेडी हो अपना फोन चक के ते कॉल कर लो, ते जो तुसी लिखिया है वो भी साडे नाल सांझा करो, ते अज गुरमेल कौर जी हुण जिहड़े साडे नाल ने असीं इन्हां तों तां सुनी जाणी है कवितावां, क्योंकि इन्हां कोल बहुत खजाना है, पर मैं चाहांगा कि तुसी भी हुण अपना फोन चको ते कॉल करो। गुरमेल जी हाँ जी जद तक साडे दर्शक सानू कॉल करदे ने, मैं गुजारिश करूंगा कोई खा कोई होर हाँ साढ़े जी नाल सांझी करो कोई अपनी रचना जिहड़ी तुसीं लिखी है। हाँ जी, ये मैं इदा ही बैठे बैठे लिखा सी, मेरी फ्रेंड सी फोन करी जाती, मैं काम तो आए घर के कामों च बिजी बहुत हाँ जी हाँ जी अक्की सी, हाँ जी दैन मेरे दिमाग च वो की करी जानी की करी जानी, मैं क्या की दसा तेन की कर दी, दैन मैं क्या करे अपने गीत लिखता है। अच्छा, मतलब बैठे बैठे तुसीं गीत लिखते हाँ हैं, जी क्या मैं बात, देखो क्या जी ये होंगे कलाकार जिहड़े गीत लिख देंगे आ। आप इदा करते पहले एक कॉल ले लिए, क्योंकि कॉल शायद आ रही है, हाँ जी ते नहीं नहीं आप तुसीं हाँ पहला जी अपनी कर लो कविता पूरी, आप फिर कॉल हाँ लवेंगे। जी मैं गी दस मैं की दसा मैं की कर दी, सारे टब्बर दे नखरे जर दी, कोई दर्द ना सुनदा मेरा हानिया दिल करदा, हो जा साधनी खोल ला डेरा हानिया दिल क्या करदा, बात है। कच्ची नींदे उठा सवेरे सौ सौ जब मकावां तेरे, कच्ची नींदे उठा सवेरे सौ सौ जब मकावां तेरे, शॉपिंग कम तो मुड़ दे गेड़े फिर चुल्ला चौंका नबेड़ा हानियां दिल करदा, हो जा साधनी खोल ला डेरा हानियां दिल करदा, क्या बात है। पौंडा नू रख तली ते चटना जिंदगी भजी जावे मखना, पौंडा नू रख तली ते चटना जिंदगी भजी जावे मखना, भुलिया खाना पीना हसना भुल गई तकना चेरा हानिया दिल करदा, हो जा साधनी खोल ला डेरा हानिया दिल करदा, तेरे वर्गे ने रहना दब के पैरी पैना भगतां भज के, तेरे वर्गे रहना दब के पैरी पैना भगतां भज के, की नेता की अफसर सज के लाउणा गेड़े ते गेड़ा हानियां दिल करदा, हो जा साधनी खोल ला डेरा हानियां दिल दिल करदा, करदा, क्या बात है। नशियां दे ना नेड़े जाइए, पी के प्यार हाँ जी हाँ जी रहा नशियां दे ना नेड़े जाइए एक दूजे दा दर्द वंडाइए, बच्चे नेक इंसान बनाइए संगा मुकजू चेड़ा हानियां दिल करदा, हो जा साधनी खोल ला डेरा हानियां दिल करदा। क्या बात है, तुसी बहुत वधिया गुरमेल जी, इन्ना वधिया सुनाया कि जब ना तुसी पैसे दी भी गल कीती, हाँ फिर जी डेरे दी भी गल कीती, जो तुसी पैसे दी गल कर रहे सी मैंने एक चार चंद लाइना याद आ गई, कहिंदे हाँ जी पैसे खातिर छड्या मुल्क प्यारा, हाँ जी पैसे खातिर छड्या मुल्क प्यारा, छड़ दित्तियां दोस्तां दियां यारियां ने, हाँ जी असां प्यार किसे नूं की करना, साडी नित वतना तो उड़ाड़ियां ने, छड़ दित्ते मापे भैण भाई, हाँ जी छड़ दित्ते मापे भैण भाई, असी ला लियां पौंडा नाल यारियां ने। सो लेकिन पौंडा नाल यारियां तो ला लिया, लेकिन अपने जो रिश्ते वो भी नहीं छड़ने वो भी चाहिए। नहीं छड़ने चाहिए नाल नाल है सारा हाँ जी कुछ। जरूरी है, आप कौन जिदा साढ़े रिश्ते साढ़े कॉलर नाल भी है हाँ जी सो उन्हों हाँ की जी कॉल आ गई, आप कॉल ले लिए, क्योंकि साढ़ा रिश्ता वो भी बहुत गूढ़ा उन्होंने, हाँ जी सो आप पहली कॉल लेने देखते हैं। हाँ जी सत श्री अकाल जी,
ਸਤਿ ਸ਼੍ਰੀ ਅਕਾਲ ਡਾਕਟਰ ਜੀ, ਮੈਂ ਰੁਪਿੰਦਰ ਹੁੰਦਲ ਆ ਜੀ, ਇਟਲੀ ਤੋਂ। ਰੁਪਿੰਦਰ ਹੁੰਦਲ ਜੀ, ਜੀ ਆਇਆਂ ਨੂੰ ਇਟਲੀ ਵਾਲਿਓ, ਕੀ ਹਾਲ ਚਾਲ ਹੈ? ਕਹਿੰਦੇ ਬੜੀ ਗਰਮੀ ਪਈ ਜਾਂਦੇ ਇਟਲੀ 'ਚ। ਨਹੀਂ ਕੋਈ ਨਹੀਂ, ਮੌਸਮ ਠੀਕ ਹੈ, ਅੱਜ 1-2 ਦਿਨ ਹੋ ਗਏ ਮੌਸਮ ਠੀਕ ਹੈ, ਕਰ ਦੇਣਾ ਆਪਾਂ ਸਹੀ ਹੋੜੀ ਹੋੜੀ। ਅੱਛਾ, ਚਲੋ ਠੀਕ ਹੈ। ਵੈਸੇ ਕਲਾਕਾਰ ਜਿੱਥੇ ਰਹਿਣ ਉੱਥੇ ਤਾਂ ਮੌਸਮ ਆਪ ਹੀ ਸਹੀ ਹੋ ਜਾਂਦਾ ਆ, ਸ਼ਾਇਰ ਬੈਠੇ ਆ ਉੱਥੇ। ਬਿਲਕੁਲ ਜੀ, ਬਾਕੀ ਆ ਐਤਵਾਰ ਦਾ ਮੌਸਮ ਉਦਾਂ ਹੀ ਵਧੀਆ ਹੋ ਜਾਂਦਾ ਤੁਹਾਡਾ ਪ੍ਰੋਗਰਾਮ ਦੇਖ ਦੇਖ ਕੇ। ਥੈਂਕ ਯੂ ਜੀ, ਥੈਂਕ ਯੂ ਤੁਹਾਡੇ ਪਿਆਰ ਦਾ। ਸੋ ਅੱਜ ਕੀ ਕਹਿਣਾ ਚਾਹੋਗੇ ਅੱਜ, ਕਿਉਂਕਿ ਆਪਾਂ ਖੁੱਲ੍ਹਾ ਟੌਪਿਕ ਰੱਖਿਆ, ਕੁਛ ਵੀ ਹੈ ਜੋ ਤੁਸੀਂ ਲਿਖਦੇ ਹੋ, ਸੋ ਅੱਜ ਕੀ ਕਹਿਣਾ ਚਾਹੋਗੇ? ਹਾਂਜੀ, ਮੈਂ ਸਭ ਤੋਂ ਪਹਿਲਾਂ ਤੇ ਭੈਣ ਜੀ ਗੁਰਮੇਲ ਕੌਰ ਸੰਘਾ ਜੀ ਨੂੰ ਸਤਿ ਸ਼੍ਰੀ ਅਕਾਲ ਕਹੂੰਗਾ। ਇਹਨਾਂ ਨੇ ਜ਼ਿਕਰ ਕੀਤਾ ਗੁਰੂ ਨਾਨਕ ਨੈਸ਼ਨਲ ਕਾਲਜ, ਸਟੂਡੈਂਟ ਰਿਹਾ ਹਨਾ ਜੀ। ਹਾਂਜੀ ਹਾਂਜੀ, ਤੇ ਮੈਂ ਸਾਰਾ ਪ੍ਰੋਗਰਾਮ ਦੇਖ ਰਿਹਾ ਸੀਗਾ, ਬਹੁਤ ਵਧੀਆ ਉਹਨਾਂ ਨੇ ਰਚਨਾਵਾਂ ਜਿਹੜੀਆਂ ਪੇਸ਼ ਕੀਤੀਆਂ, ਹਰ ਇੱਕ ਸਬਜੈਕਟ ਤੇ ਉਹਨਾਂ ਨੇ ਗੱਲ ਕੀਤੀ ਆ। ਹਾਂਜੀ ਹਾਂਜੀ, ਔਰ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਆ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਸੁਣ ਕੇ ਹੋਰ ਵੀ ਉਤਸ਼ਾਹ ਪੈਦਾ ਹੁੰਦਾ ਵਧੀਆ ਲਿਖਣ ਦਾ ਹਨਾ ਜੀ। ਹਾਂਜੀ ਹਾਂਜੀ, ਤੇ ਔਰ ਅੱਜ ਮੈਂ ਵੀਰ ਜੀ ਜਿਹੜੀ ਇੱਕ ਰਚਨਾ ਜਿਹੜੀ ਮੈਂ ਲੈ ਕੇ ਆਇਆ ਵਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰੂੰਗਾ, ਉਹ ਹੈਗੀ ਸਰਕਾਰਾਂ ਦੇ ਨਾਲ ਹੀ ਆ, ਰਿਲੇਟਡ ਹੈਗੀ ਵੀ ਸਟੱਡੀ ਦੇ ਉੱਤੇ ਹੀ ਆ। ਓਕੇ, ਤੇ ਮੈਂ ਤੁਹਾਡਾ ਨਾਂ ਜ਼ਿਆਦਾ ਵਕਤ ਖਰਾਬ ਕਰਦੇ ਹੋਏ ਮੈਂ ਆਪਣੀ ਰਚਨਾ ਵੱਲ ਵੱਧਦਾ ਹਾਂ। ਰਚਨਾ ਹੈ ਜੀ, ਦੇਸ਼ ਦੀਆਂ ਸਰਕਾਰਾਂ ਨੇ ਨਾ ਸਾਡੀਆਂ ਸਾਰਾਂ ਲਈਆਂ ਨੇ, ਦੇਸ਼ ਦੀਆਂ ਸਰਕਾਰਾਂ ਨੇ ਨਾ ਸਾਡੀਆਂ ਸਾਰਾਂ ਲਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਦੇਸ਼ ਦੀਆਂ ਸਰਕਾਰਾਂ ਨੇ ਨਾ ਸਾਡੀਆਂ ਸਾਰਾਂ ਲਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਕਿਆ ਬਾਤ! ਕਰਜ਼ੇ ਚੱਕ ਚੱਕ ਮਾਪਿਆਂ ਸਾਨੂੰ ਕਾਲਜਾਂ ਵਿੱਚ ਪੜ੍ਹਾਇਆ, ਸਾਡੀਆਂ ਡਿਗਰੀਆਂ ਦਾ ਕਿਸੇ ਵੀ ਕੌਡੀ ਮੁੱਲ ਨਹੀਂ ਪਾਇਆ। ਕਿਆ ਬਾਤ! ਕਰਜ਼ੇ ਚੱਕ ਚੱਕ ਮਾਪਿਆਂ ਸਾਨੂੰ ਕਾਲਜਾਂ ਵਿੱਚ ਪੜ੍ਹਾਇਆ, ਸਾਡੀਆਂ ਡਿਗਰੀਆਂ ਦਾ ਕਿਸੇ ਵੀ ਕੌਡੀ ਮੁੱਲ ਨਹੀਂ ਪਾਇਆ। ਕਿਆ ਬਾਤ! ਆਪਣਾ ਹੱਕ ਜਦ ਮੰਗਿਆ ਸਾਨੂੰ ਬਸ ਫਟਕਾਰਾਂ ਪਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਕਤਾਰਾਂ ਰਹੀਆਂ ਨੇ, ਕਿਆ ਬਾਤ! ਕਦੇ ਧਰਮ ਕਦੇ ਜਾਤ ਦੇ ਨਾਂ ਤੇ ਵੰਡਿਆ ਸਾਨੂੰ ਲੋਕਾਂ ਨੇ, ਕਦੇ ਧਰਮ ਕਦੇ ਜਾਤ ਦੇ ਨਾਂ ਤੇ ਵੰਡਿਆ ਸਾਨੂੰ ਲੋਕਾਂ ਨੇ, ਖੂਨ ਪੀ ਲਿਆ ਸਾਰਾ ਸਾਡਾ ਇਹਨਾਂ ਚਿੱਟੀਆਂ ਜੋਕਾਂ ਨੇ। ਅੰਨੀਆਂ ਬੋਲੀਆਂ ਬਣ ਸਾਡੇ ਲਈ ਸਭ ਸਰਕਾਰਾਂ ਰਹੀਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਭਾਵੇਂ ਗਿਣਤੀ ਘੱਟ ਸੀ ਸਾਡੀ, ਦੇਸ਼ ਲਈ ਫਿਰ ਵੀ ਲੜਦੇ ਰਹੇ। ਭਾਵੇਂ ਗਿਣਤੀ ਘੱਟ ਸੀ ਸਾਡੀ, ਦੇਸ਼ ਲਈ ਫਿਰ ਵੀ ਲੜਦੇ ਰਹੇ, ਮੁਲਕ ਆਜ਼ਾਦ ਕਰਾਵਣ ਖਾਤਰ ਫਾਂਸੀਆਂ ਉੱਤੇ ਚੜ੍ਹਦੇ ਰਹੇ। ਕਿਆ ਬਾਤ ਹੈ ਜੀ! ਹਰ ਥਾਂ ਜਿੱਤਣ ਵਾਲਿਆਂ ਪੱਲੇ, ਹਰ ਥਾਂ ਜਿੱਤਣ ਵਾਲਿਆਂ ਪੱਲੇ ਆਖਿਰ ਹਾਰਾਂ ਪਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਲੱਗੀਆਂ ਨੇ। ਆਖਰੀ ਸ਼ੇਰ ਹੈ ਜੀ, ਹੁੰਦੜਾ ਇਸ ਪੰਜਾਬ ਦੇ ਵਾਰਸ, ਹੁੰਦੜਾ ਇਸ ਪੰਜਾਬ ਦੇ ਵਾਰਸ, ਖੁਦ ਦੇ ਘਰ ਵਿੱਚ ਬਣੇ ਬੇਗਾਨੇ, ਕੁਝ ਤਾਂ ਤੁਰ ਗਏ ਮੁਲਕ ਪਰਾਏ, ਬਾਕੀ ਖਾ ਲੈ ਇਹ ਨਸ਼ਿਆਂ ਨੇ। ਹੁੰਦੜਾ ਇਸ ਪੰਜਾਬ ਦੇ ਵਾਰਸ, ਖੁਦ ਦੇ ਘਰ ਵਿੱਚ ਬਣੇ ਬੇਗਾਨੇ, ਕੁਝ ਤਾਂ ਤੁਰ ਗਏ ਮੁਲਕ ਪਰਾਏ, ਬਾਕੀ ਖਾ ਲੈ ਇਸ ਨਸ਼ਿਆਂ ਨੇ। ਰੌਲੀ ਵਾਲਿਆ ਵਕਤ ਦੇ ਹੱਥੋਂ ਡਾਡੀਆਂ ਮਾਰਾਂ ਪਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਦੇਸ਼ ਦੀਆਂ ਸਰਕਾਰਾਂ ਨੇ ਨਾ ਸਾਡੀਆਂ ਸਾਰਾਂ ਲਈਆਂ ਨੇ, ਸਾਡੇ ਲਈ ਤਾਂ ਹਰ ਪਾਸੇ ਹੀ ਸਦਾ ਕਤਾਰਾਂ ਰਹੀਆਂ ਨੇ। ਸੋ ਇਹ ਸੀ ਜੀ ਮੇਰੀ ਅੱਜ ਦੀ ਰਚਨਾ, ਜਿਹਦੇ ਨਾਲ ਮੈਂ ਤੁਹਾਡੇ ਨਾਲ ਸਾਂਝ ਪਾਈ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਜ਼ਰੂਰ ਜੀ। ਸੋ ਅੱਜ ਵੀ ਇੰਨਾ ਹੀ ਹਨਾ ਜੀ, ਤੇ ਉਮੀਦ ਕਰਦਾ ਹਾਂ ਕਿ ਤੁਹਾਡਾ ਪ੍ਰੋਗਰਾਮ ਜਿਸ ਤਰ੍ਹਾਂ ਦੇਖ ਰਿਹਾ ਸੀ, ਅਸੀਂ ਆਪਸੀ ਗੱਲ ਕਰਦੇ ਰਹੇ ਸੀ, ਅਸੀਂ ਵੇਟ ਕਰਦੇ ਰਹੇ ਨੇ ਹਰ ਐਤਵਾਰ। ਥੈਂਕ ਯੂ ਭਾਈ ਤੁਹਾਡੇ ਪਿਆਰ ਦਾ। ਲੋਕ ਜਿਹੜੇ ਪਸੰਦ ਕਰਦੇ, ਉਮੀਦ ਕਰਦੇ ਕਿ ਇਸ ਤਰ੍ਹਾਂ ਹੀ ਪ੍ਰੋਗਰਾਮ ਚੱਲਦਾ ਰਹੇਗਾ ਜੀ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਰੁਪਿੰਦਰ ਭਾਅ ਜੀ ਤੁਹਾਡੇ ਪਿਆਰ ਦਾ। ਸੋ ਭੈਣ ਜੀ, ਇਹ ਸਾਡੇ ਰੁਪਿੰਦਰ ਹੁੰਡਲ ਜੀ ਇਟਲੀ ਤੋਂ ਸੀਗੇ, ਜਿਹੜੇ ਬਹੁਤ ਪਿਆਰ ਦਿੰਦੇ ਨੇ ਔਰ ਬਹੁਤ ਵਧੀਆ ਲਿਖਦੇ ਨੇ। ਤੁਸੀਂ ਸੁਣ ਹੀ ਲਿਆ ਇਹਨਾਂ ਨੇ ਕਿ ਨਸ਼ਿਆਂ ਦੀ ਗੱਲ ਕੀਤੀ, ਦੇਖੋ ਆਪਣੀ ਉਹਦੇ 'ਚ ਹਨਾ, ਕਿ ਜਿਹੜੀ ਸਾਡੀ ਕੌਮ ਉਹ ਕਤਾਰਾਂ 'ਚ ਖੜੀ ਰਹੇਗੀ। ਹਾਲਾਂਕਿ ਸਾਡੀ ਕੌਮ ਬਹੁਤ ਥੋੜ੍ਹੀ ਹੈ, ਲੇਕਿਨ ਫਿਰ ਵੀ ਅਸੀਂ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਦੇਸ਼ ਲਈ, ਪਰ ਕਦਰ ਸਾਡੀ ਫਿਰ ਵੀ ਨਹੀਂ ਪੈਂਦੀ ਹਨਾ। ਸੋ ਅੱਜ ਜੋ ਹਾਲਾਤ ਪੰਜਾਬ 'ਚ ਹੋ ਰਹੇ ਆ, ਤੁਹਾਨੂੰ ਪਤਾ ਵੀ ਇੱਕ ਜਿਹੜਾ 6ਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਉਹਦੇ ਬਾਰੇ ਵੀ ਤੁਸੀਂ ਕੁਛ ਲਿਖਿਆ ਆਪਣੇ ਕਵਿਤਾਵਾਂ 'ਚ ਜਾਂ? ਹਾਂਜੀ ਲਿਖਿਆ। ਹਲੇ ਲਿਖਣਾ ਹੈ? ਨਹੀਂ ਨਹੀਂ ਲਿਖਿਆ, ਮੈਂ ਨਸ਼ਿਆਂ ਬਾਰੇ ਵੀ ਬਹੁਤ ਲਿਖਿਆ। ਹਾਂਜੀ, ਜੇ ਕੁਛ ਲਿਖਿਆ ਤਾਂ ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਦੀ ਜ਼ਰੂਰ ਉਹਨਾਂ ਨਾਲ ਸਾਂਝ ਪਾਓ ਆਪਣੇ ਉਸ ਲਿਖਣ ਦੀ, ਕਿਉਂਕਿ ਜਿਹੜਾ ਇਹ 6ਵਾਂ ਦਰਿਆ ਆ, ਇਹ ਸਾਡੀ ਨਸਲ ਨੂੰ, ਸਾਡੀ ਕੌਮ ਨੂੰ ਬਰਬਾਦ ਕਰਦਾ ਜਾ ਰਿਹਾ। ਹਾਂਜੀ, ਮੈਂ ਲਿਖਿਆ ਸੀ ਚਿੱਟੇ ਤੇ। ਹਾਂਜੀ। ਨਸ਼ਾ ਪੀ ਪੀ ਕੂਕੀ ਜਾਣ, ਮੋਹ ਚਿੱਟਾ ਰੂਹ ਚਿੱਟੀ, ਚਿੱਟੇ ਨਾਲ ਮੱਤ ਫਿੱਟੀ, ਰੋਹ ਦਾਗੀ ਰੂਹ ਦਾਗੀ ਦੇ ਮਿੱਟੀ। ਕਿਆ ਬਾਤ ਹੈ!
ਨਸ਼ੇ ਨਾਲ ਮੱਤ ਫਿੱਟੀ ਰੂਹ ਦਾਗੀ ਦੇ ਮਿੱਟੀ ਚਿੱਟਾ ਪੀ ਪੀ ਚਿੱਟਾ ਹੋਇਆ ਖੂਨ ਹੈ ਜਵਾਨੀ ਦਾ ਚਿੱਟਾ ਲੁੱਟ ਲੈ ਗਿਆ ਜਨੂਨ ਹੈ ਸਕੂਨ ਹੈ ਜਵਾਨੀ ਦਾ ਕੀ ਬਾਤ ਚਿੱਟਾ ਪੀ ਪੀ ਚਿੱਟਾ ਹੋਇਆ ਖੂਨ ਹੈ ਜਵਾਨੀ ਦਾ ਚਿੱਟਾ ਲੁੱਟ ਲੈ ਗਿਆ ਸਕੂਨ ਹੈ ਜਵਾਨੀ ਦਾ ਚਿੱਟੇ ਨੇ ਉਜਾੜ ਦਿੱਤੇ ਕਈ ਘਰ ਚੋਟੀ ਦੇ ਸੌਂ ਜਾਂਦੇ ਰੋ ਰੋ ਬੱਚੇ ਭੁੱਖੇ ਬਿਨਾਂ ਰੋਟੀ ਦੇ ਕਲੇਸ਼ ਦਾ ਅਖਾੜਾ ਜਿਹੜੇ ਘਰ ਚਿੱਟਾ ਵੜ ਜਾਵੇ ਖਾਵੇ ਮਾਰੂ ਰੋਗ ਵਾਂਗੂ ਜਿਹੜੀ ਦੇਹ ਨੂੰ ਲੜ ਜਾਵੇ ਮਾਵਾਂ ਦੇ ਕਈ ਗੱਭਰੂ ਲਿਟਣ ਵਿੱਚ ਕੂੜੇ ਦੇ ਕਈ ਮੁਟਿਆਰਾਂ ਭੰਨ ਸੁੱਟੇ ਚੂੜੇ ਚਾਹ ਨਾਲ ਕਈ ਮੁਟਿਆਰਾਂ ਭੰਨ ਸੁੱਟੇ ਚਾਹ ਨਾਲ ਹੀ ਚੂੜੇ ਦੇ ਕੀ ਹੋਇਆ ਅੱਜ ਸਾਨੂੰ ਕੀ ਚਿੱਟਾ ਹੀ ਮਹਾਨ ਏ ਕਿੱਥੇ ਗਏ ਸੂਰਮੇ ਤੇ ਗੱਭਰੂ ਜਵਾਨ ਨੇ ਚਿੱਟੇ ਜੋਗੇ ਹੋ ਕੇ ਰਹਿ ਗਏ ਗੱਭਰੂ ਨਿਕੰਮੇ ਕਈ ਦੁੱਧ ਘਿਓ ਛੱਡ ਅੱਜ ਚਿੱਟੇ ਨੇ ਭੰਨੇ ਕਈ ਨਸ਼ਿਆਂ ਨੂੰ ਹੂੰਜ ਮਾਰੋ ਸਾਂਭ ਲਓ ਜਵਾਨੀਆਂ ਕਦ ਤੱਕ ਕਰਦੇ ਰਹਿਣਾ ਏ ਨਦਾਨੀਆਂ ਧੀ ਭੈਣ ਪਿੰਡ ਦੀ ਸੀ ਸਾਂਝੀ ਧੀ ਸਭ ਦੀ ਚਿੱਟੇ ਦੇ ਕੁਕਰਮਾਂ ਤੋਂ ਰੂਹ ਰਹਿੰਦੀ ਕੰਬਦੀ ਨਸ਼ਾ ਸਕਾ ਮਾਂ ਦਾ ਨਾ ਭੈਣ ਦਾ ਨਾ ਭਾਈ ਦਾ ਨਸ਼ਾ ਸਕਾ ਮਾਂ ਦਾ ਨਾ ਸਕਾ ਭੈਣ ਦਾ ਭਰਾ ਦਾ ਨਾ ਪਿਓ ਦਾ ਨਾ ਆਪਣੇ ਆਪ 'ਚ ਰਹਿਣ ਦਾ ਜੂਨ ਇਨਸਾਨ ਦੀ ਮਿਲੀ ਬੜੀ ਭਾਗਾਂ ਵਾਲੀ ਰੱਜ ਰੱਜ ਜੀਓ ਕਾਹਦੀ ਜ਼ਿੰਦਗੀ ਹੈ ਦਾਗਾਂ ਵਾਲੀ ਨਸ਼ਿਆਂ ਤੋਂ ਤੋਬਾ ਕਰੋ ਅਕਲਾਂ ਦਾ ਖੋਲੋ ਤਾਲਾ ਸੰਘਾ ਛੱਡੋ ਨਸ਼ੇ ਸਾਰੇ ਨਸ਼ਾ ਪੀਓ ਨਾਮ ਵਾਲਾ ਕੀ ਬਾਤ ਹੈ ਭੈਣ ਜੀ ਬਹੁਤ ਵਧੀਆ ਬਾਕੀ ਜੇ ਨਸ਼ਾ ਕਰਨਾ ਤਾਂ ਨਾਮ ਵਾਲਾ ਕਰੋ ਜੀ ਤਾਂ ਕਿ ਉਸ ਨਸ਼ੇ ਨਾਲ ਤੁਹਾਡੀ ਜ਼ਿੰਦਗੀ ਸਵਰ ਸਕੇ ਗੁਰਮੇਲ ਜੀ ਆਪਣੀ ਕਾਲ ਵੀ ਆ ਗਈ ਆਪਾਂ ਕਾਲ ਵੀ ਲੈ ਲਈਏ ਅਤੇ ਉਸ ਤੋਂ ਬਾਅਦ ਫਿਰ ਆਪਾਂ ਮੈਂ ਜਿਹੜੀ ਚੰਦ ਲਾਈਨਾਂ ਉਸ ਨੂੰ ਸੁਣਾਊਂਗਾ ਤੁਹਾਡੇ ਇਸੇ ਨਸ਼ੇ ਬਾਰੇ ਜੋ ਲਿਖੀਆਂ ਸੀ ਹਾਂਜੀ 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 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਅ ਜੀ ਸਤਿ ਸ਼੍ਰੀ ਅਕਾਲ ਭਾਅ ਜੀ ਜਸਵਿੰਦਰ ਕੌਰ ਬੋਲਦੀ ਗ੍ਰੇਟ ਵਾਰ ਤੋਂ ਹਾਂਜੀ ਜਸਵਿੰਦਰ ਕੌਰ ਜੀ ਭੈਣ ਜੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਤੇ ਭੈਣ ਜੀ ਦੂਸਰੇ ਨੂੰ ਵੀ ਸਤਿ ਸ਼੍ਰੀ ਅਕਾਲ ਜਿਹੜੇ ਤੁਹਾਡੇ ਮੈਂ ਹੁਣੇ ਲਾਇਆ ਸੀਗਾ ਅੱਛਾ ਜੀ ਮੈਂ ਗਾਰਡਨ 'ਚ ਕੁਛ ਕਰਦੀ ਸੀ ਕੰਮ ਉੱਦਾਂ ਮੈਂ ਤੁਹਾਡਾ ਪ੍ਰੋਗਰਾਮ ਬਹੁਤ ਪਸੰਦ ਕਰਦੀ ਮੈਂ ਮਿਸ ਨਹੀਂ ਕਰਦੀ ਲਾਸਟ ਵੀਕ ਆਇਆ ਹੀ ਨਹੀਂਗਾ ਦੇਖੀ ਆਪਣੀ ਮੇਰੀ ਵੀ ਕਰਤਾ ਹੈ ਕਿ ਹੁਣ ਇਸ ਵੇਲੇ ਨੀ ਮੇਰੇ ਕੋਲ ਹੈਗੀ ਜੀ ਉਹ ਗੱਲ ਕਹਿ ਕੇ ਆਪਣੀ ਧੀਆਂ ਦੀ ਕਰਨੀ ਆ ਨਸ਼ਿਆਂ ਦੇ ਵਿੱਚ ਡੁੱਬੀ ਧਰਤ ਪੰਜਾਬ ਦੀ ਮੁੱਕ ਹੀ ਨਾ ਜਾਵੇ ਕਿਤੇ ਮਹਿਕ ਨੀ ਗੁਲਾਬ ਦੀ ਬੁੱਢਾ ਬਾਪੂ ਖੇਤੇ ਚ ਹਲ ਪਿਆ ਵਾਹੁੰਦਾ ਏ ਨਸ਼ੇ ਨਾਲ ਰੱਜ ਕੇ ਜਵਾਨ ਪੁੱਤ ਆਉਂਦਾ ਏ ਕਿਵੇਂ ਪਾਈ ਪਾਰ ਇੱਥੇ ਨਸ਼ਿਆਂ ਦੀ ਆ ਕੇ ਨੀ ਨਸ਼ਿਆਂ ਦੇ ਵਿੱਚ ਡੁੱਬੀ ਧਰਤ ਪੰਜਾਬ ਦੀ ਮੁੱਕ ਹੀ ਨਾ ਜਾਵੇ ਕਿਤੇ ਮਹਿਕ ਨੀ ਗੁਲਾਬ ਦੀ ਬਹੁਤ ਨਸ਼ੇ ਕਰ ਲਏ ਬਹੁਤ ਡਰ ਲੱਗਦਾ ਹੈ ਨਾ ਆ ਮੇਰੇ ਇੱਕ ਵਾਰ ਗਿਆ ਅਸਲ ਮੇਰੀ ਪੂਰੀ ਕਵਿਤਾ ਨੇ ਮੈਂ ਕਰਨੀ ਸੀ ਜਿਹਦਾ ਇਹਨਾਂ ਦੀ ਕਵਿਤਾ ਬਹੁਤ ਵਧੀਆ ਸੀ ਮੈਂ ਇੰਨਾ ਸੋਹਣਾ ਤਾਂ ਨਹੀਂ ਲਿਖ ਸਕਦੀ ਮੈਂ ਸੱਚ ਦੱਸ ਦਿੰਦੀ ਬਹੁਤ ਵਧੀਆ ਲਿਖਿਆ ਜੀ ਦੇਖੋ ਜ਼ਿੰਦਗੀ ਚ ਪਤਾ ਕੀ ਹੈ ਕਦੀ ਵੀ ਆਪਾਂ ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਨੈਗੇਟਿਵ ਨਹੀਂ ਸੋਚਣਾ ਹਮੇਸ਼ਾ ਪੋਜ਼ਿਟਿਵ ਹੀ ਸੋਚਣਾ ਆ ਔਰ ਤੁਸੀਂ ਜਿੰਨਾ ਇੰਨਾ ਵਧੀਆ ਲਿਖਦੇ ਹੋ ਜਬ ਇਹਨੂੰ ਅੱਗੇ ਵਧਾਈ ਚੱਲੋ ਔਰ ਬਹੁਤ ਸੱਚੀ ਕਹਿੰਦਾ ਤੁਸੀਂ ਬਹੁਤ ਵਧੀਆ ਲਿਖਿਆ ਐਸੇ ਐਵੇਂ ਤੁਸੀਂ ਕਹਿੰਦੇ ਵੀ ਮੈਂ ਵਧੀਆ ਨਹੀਂ ਲਿਖਦੀ ਪਰ ਬਹੁਤ ਵਧੀਆ ਲਿਖਿਆ ਤੁਸੀਂ ਔਰ ਆਪਣੀ ਸ਼ਬਦ ਹੈਗੇ ਆ ਜਦੋਂ ਤੁਸੀਂ ਕਲਮ ਤੇ ਕਲਮ ਰਾਹੀਂ ਆਪਣੇ ਪੇਪਰ ਤੇ ਉਤਾਰਦੇ ਆ ਨਾ ਫਿਰ ਉਹ ਵਾਕਈ ਕਲਮ ਕਮਲ ਬਣ ਜਾਂਦੇ ਨੇ ਸੋ ਤੁਸੀਂ ਲਿਖੀ ਜਾਓ ਤੇ ਇਸ ਤਰ੍ਹਾਂ ਰੱਬ ਤੁਹਾਨੂੰ ਚੜ੍ਹਦੀਆਂ ਕਲਾ ਚ ਰੱਖੇਗਾ ਫਿਰ ਥੈਂਕ ਯੂ ਜੀ ਤੁਹਾਡਾ ਤੇ ਇਹ ਹੈਗਾ ਧੀਆਂ ਘਰ ਦੀਆਂ ਰੌਣਕਾਂ ਪਰ ਹੋਣ ਭਰਾਈਆਂ ਆਪਣੀ ਕਿਸਮਤ ਲੈ ਕੇ ਜੰਮਦੀਆਂ ਮਾਵਾਂ ਦੀਆਂ ਜਾਈਆਂ ਕੀ ਬਾਤ ਹੈ ਧੀਆਂ ਘਰ ਦੀਆਂ ਰੌਣਕਾਂ ਪਰ ਹੋਣ ਭਰਾਈਆਂ ਆਪਣੀ ਕਿਸਮਤ ਲੈ ਕੇ ਜੰਮਦੀਆਂ ਮਾਵਾਂ ਦੀਆਂ ਜਾਈਆਂ ਧੀਆਂ ਵਾਜੋਂ ਘਰਾਂ ਦੇ ਨੇ ਸੱਖਣੇ ਵਿਹੜੇ ਹੱਸ ਹੱਸ ਕੰਮੋ ਕਰਦੀਆਂ ਬਾਬਲ ਦੇ ਵਿਹੜੇ ਧੀਆਂ ਦੇ ਨਾਲ ਘਰਾਂ ਵਿੱਚ ਜੱਗ ਤੇ ਨੇ ਖੁਸ਼ੀਆਂ ਛਾਈਆਂ ਧੀਆਂ ਘਰ ਦੀਆਂ ਰੌਣਕਾਂ ਪਰ ਹੋਣ ਭਰਾਈਆਂ ਆਪਣੀ ਕਿਸਮਤ ਲੈ ਕੇ ਜੰਮਦੀਆਂ ਮਾਵਾਂ ਦੀਆਂ ਜਾਈਆਂ ਹੱਥੀ ਧੀਆਂ ਤੋਰਦੇ ਬਾਪੂ ਨੇ ਜਿਹੜੇ ਸਭ ਤੋਂ ਵੱਡੇ ਤਾਨਸੀ ਨੇ ਉਹ ਰੱਬ ਦੇ ਵੇੜੇ ਹੱਥੀ ਧੀਆਂ ਤੋਰਦੇ ਬਾਪੂ ਨੇ ਜਿਹੜੇ ਸਭ ਤੋਂ ਵੱਡੇ ਤਾਨਸੀ ਨੇ ਉਹ ਰੱਬ ਦੇ ਵੇੜੇ ਸਹੁਰੇ ਤੇ ਧੀਆਂ ਨੂੰ ਘਰਾਂ ਚ ਅਰਦਾਸੀਆਂ ਛਾਈਆਂ ਧੀਆਂ ਘਰ ਦੀਆਂ ਰੌਣਕਾਂ ਪਰ ਹੋਣ ਭਰਾਈਆਂ ਆਪਣੀ ਕਿਸਮਤ ਲੈ ਕੇ ਜੰਮਦੀਆਂ ਮਾਵਾਂ ਦੀਆਂ ਜਾਈਆਂ
क्या बात है भैन जी, बहुत बढ़िया। घर विच धियां मार दे पापी ने जेड़े, घर विच धियां मार दे पापी ने जेड़े, जन्म जन्म दे दोषी ने वो रब दे बेड़े। लख माफियां मंगण फेर ना होण सुनाइयां, धियां घर दियां रौनकां पर होण भराइयां, अपनी किस्मत लैके जांदियां मावां दियां जाइयां। क्या बात, धियां बिना ना बापू वेड़े गिद्धे पैंदे, भावें घर विच लोको सत सत पुत नहीं हुंदे। धियां बिना ना बापू वेड़े गिद्धे पैंदे, भावें घर विच लोको सत सत पुत नहीं हुंदे। गल्लां करन तत दियां हानण भरजाइयां, इह मेरा मेरा पहला घर सी। हां जी, गल्लां करन तत दियां हानण भरजाइयां, धियां घर दियां रौनकां पर होण भराइयां, अपनी किस्मत लैके जांदियां मावां दियां जाइयां। पानी मिठे हुंदे खूह ने वगदे टिके, मुश्क जांदे ने पानी खूह खड़े ने जेड़े। बड़े वाद धियां तियां दे मेले आईयां, बापू वेड़े अज पेके रौनकां लाइयां। अरपनाणी नूं जस्सी धियां जग च लियाईयां, धियां घर दियां रौनकां पर होण भराइयां। अरपनाणी नूं जस्सी धियां जग च लियाईयां, धियां घर दियां रौनकां पर होण भराइयां, अपनी किस्मत लैके जमदियां मावां दियां जाइयां। एक रात गल हो जाती जदों लगता है भी उसे घर च पुट जाता, उसे धी पराई कह दें है ना, इदा है ना। पिछले हफ्ते भी हां जी हां जी बोलो बोलो। तां मैं तुहानूं दस्सदी जदों हर मेरी अपने है कि जरूर भांजी कदे कदे वीर में जदों विआह कीता मैं अपने मुंडिआं दे, मैं बहुत मिस कीता धीए सी। देखो जी इदा बच्चे बच्चे चाहे कुड़ी होवे चाहे मुंडा होवे, वो सारे बराबर होंदे ने, अजकल कोई फर्क नहीं हैगा। और सानू अपनी सोच बदलनी पैनी है भी जिहड़ियां तियां पराईयां होंदियां, तियां पराईयां नहीं तियां अपनियां ही होंदियां। सबके तियां दे तां मैं पिछले प्रोग्राम च कहिंदा तियां दे दो घर होंदे आ, साडे भैणजणी आए सी पिछले उहदे च प्रोग्राम च, सो उहनां ने बहुत वधिया कहा सीगा भी तियां दे घर आपां कह दिंदे पराई पराई नहीं, उहनां दे दो घर होंदे आ, एक घर पेकियां दा ते एक सौरियां दा, पर घर तो उहनां दे आपणे ही होंदे। हां जी, दो घरां च महिकां खलारदियां आपणियां, मतलब चंगे परिवार बणाउणियां किद्दां आपां, हां जी बाकी दे जिहड़े किद्दां करदे सारा कुछ, इह तां लाइफ आ ते बाकी तां ओह बदलदी बदलदी रहिंदी आ। हां जी, थैंक यू भैन जी तुहाडा प्रोग्राम च आण दा, बहुत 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 वधिया तरीका तुसीं कह के गए हो। सो देखो भैन जी ने किन्ना वधिया कहा तियां दे बारे भी गल कीती है ना, क्योंकि तियां सारे सांझियां हुंदियां आ, और तियां दे घर दो ही हुंदे आ, आपां कह दिंदे पराईयां, तियां कदी पराईयां नहीं हुंदियां क्योंकि तियां साडियां अपणियां हुंदियां ना। सो तुसीं गल कर रहे सी उस वेले नशे दी, भी जिहड़ा नशा पंजाब च बहुत ज्यादा हो गया है ना उदों, और अपनी जिहड़ी कौम आ बच्चे बाहर आई जांदे आ। सो मैं मैनूं चार लाइनां याद आ गए सी, कहिंदे मिट्टी वतन दी नहीं माड़ी का तो छड परदेसां विच जाई जांदे, मिट्टी वतन दी नहीं माड़ी का तो छड परदेसां विच जाई जांदे, कुछ सागरां विच डुब जांदे, कुछ जेलां विच पै धक्के खाई जांदे। दुध मक्खण नहीं मिलदे इत्थे, तुसीं गल कीती सी ना दुध मक्खण दी, दुध मक्खण नहीं मिलदे इत्थे, ना ही मिलदी लस्सी गाड़ी, ओह का तो छड के तुर जांदे ओह परदेस, मिट्टी वतन दी नहीं माड़ी, मिट्टी वतन दी नहीं माड़ी। सो जिहड़ी वतन दी मिट्टी है ओह वी साडे विच, ओहदी खुशबू साडे विच रहिंदी आ। लगदा अज भाई जी कॉल बहुत आ रही है आपां नूं, कॉल वी रह रही है, फिर थोड़ी गल करदे। हां जी, सति श्री अकाल जी। हां जी सर, महाराज सरदार जी सलाम पेश करना, अमन बोल रहा मैं जर्मनी तो, भैन जी उन्हां नूं तुहानूं वी गोजरे आ के बाद होए सन पाकिस्तान जदों आए ने, इन्हां ने बड़ी जबरदस्त एक किताब लिखी ते नज़मां दी, ते मैनूं उन्होंने खुद दित्ती दफ्तर करा के मैं लिया सा, ते मैं उन्हां दे कलाम तुहानूं चंद लाइनां सुणाउंदा। चलो जी, साडी खुशकिस्मती है ज़हन नसीब के तुसीं इन्ने उन्हां दे कलाम साडे नाल सांझे करोगे, साडे दर्शकां नाल सांझे करोगे। सो आ जाओ। चन्न वे तेरी चाननी, तारे आवे तेरी लो, चन्न पकावे रोटियां, तारा लवे कनसो, चन्न वे तेरी चाननी, असी साए शिगर दुपहर दे, सानू कंधा लिया लको, सानू यार ने जिथे आखिया
ਅਸੀਂ ਉੱਥੇ ਰਹਿ ਖੜੋ ਸਾਨੂੰ ਯਾਰ ਨੇ ਜਿੱਥੇ ਆਖਿਆ ਅਸੀਂ ਉੱਥੇ ਰਹਿ ਖੜੋ ਚੰਨਾ ਵੇ ਤੇਰੀ ਚਾਨਣੀ ਮੈਂ ਕਰਾਂ ਤੇ ਕਲੀ ਕੀ ਕਰਾਂ ਉਹ ਕਦੇ ਹੱਸ ਪਵਾਂ ਕਦੇ ਰੋ ਕਦੇ ਚਰਖਾ ਉੱਠ ਕੇ ਡਾਲਵਾਂ ਕਦੇ ਚੱਕੀ ਦੇਵਾਂ ਚੋ ਕਦੇ ਚਰਖਾ ਉੱਠ ਕੇ ਡਾਲਵਾਂ ਕਦੇ ਚੱਕੀ ਦੇਵਾਂ ਚੋ ਅਸਾਂ ਹੱਸ ਹੱਸ ਉਮਰ ਲੰਘਾ ਲਈ ਉਹ ਤੈਨੂੰ ਸ਼ੱਕ ਨਾ ਦਿੱਤਾ ਭੈਣ ਜੋ ਜ਼ਖਮ ਸੀ ਤੇਰੇ ਹਿਜਰ ਦੇ ਉਹ ਤੇਥੋਂ ਲੈ ਲਕੋ ਜੋ ਜ਼ਖਮ ਸੀ ਤੇਰੇ ਹਿਜਰ ਦੇ ਉਹ ਤੇਥੋਂ ਲੈ ਲਕੋ ਚੱਲਵੇ ਤੇਰੀ ਚਾਨਣੀ ਸੋਚਾਂ ਦੇ ਤੰਬੂ ਤਾਣ ਕੇ ਅਸੀਂ ਵੇਲਾ ਲਿਆ ਲੰਘਾ ਉਹ ਯਾਦਾਂ ਦੇ ਧਾਗੇ ਕੱਤ ਕੇ ਅਸੀਂ ਹੰਝੂ ਲੈ ਪਰੋ ਯਾਦਾਂ ਦੇ ਧਾਗੇ ਕੱਤ ਕੇ ਅਸੀਂ ਹੰਝੂ ਲੈ ਪਰੋ ਚੰਨਾ ਵੇ ਤੇਰੀ ਚਾਨਣੀ ਸਭਨਾ ਦੇ ਸਾਂਝੇ ਰਾਂਝਣਾ ਉਹ ਤੂੰ ਜਾਵੇਂ ਜਿਹੜੇ ਰਾਹ ਉਹ ਤੇਰਾ ਆਸ਼ਿਕ ਕੁੱਲ ਜਹਾਨੇ ਤੇਰੇ ਆਸ਼ਿਕ ਇੱਕ ਨਾ ਦੋ ਤੇਰਾ ਆਸ਼ਿਕ ਕੁੱਲ ਜਹਾਨੇ ਤੇਰੇ ਆਸ਼ਿਕ ਇੱਕ ਨਾ ਦੋ ਚੰਨਾ ਵੇ ਤੇਰੀ ਚਾਨਣੀ ਮੈਂ ਸੂਰਜ ਅੱਧੀ ਰਾਤ ਦਾ ਉਹ ਮੇਰੇ ਬਰਫਾਂ ਚਾਰ ਚੁਫੇਰ ਮੇਰੀ ਅੱਗ ਤਾਂ ਅੱਗੇ ਬੁਝ ਗਈ ਏ ਮੇਰਾ ਨੂਰ ਨਾ ਮੈਥੋਂ ਖੋ ਚੰਨਾ ਵੇ ਤੇਰੀ ਚਾਨਣੀ ਤਾਰੇ ਆਵੇ ਤੇਰੀ ਲੋ ਚੰਨ ਪਕਾਵੇ ਰੋਟੀਆਂ ਤਾਰਾ ਲਵੇ ਕੰਨ ਸੋ ਚੰਨਾ ਵੇ ਤੇਰੀ ਚਾਨਣੀ ਬਹੁਤ ਬਹੁਤ ਸ਼ੁਕਰੀਆ ਸਰਦਾਰ ਜੀ ਬੜਾ ਅੱਛਾ ਪ੍ਰੋਗਰਾਮ ਹੁੰਦਾ ਤੁਹਾਡਾ ਥੈਂਕ ਯੂ ਅਗਲੀ ਵਾਰੀ ਮੈਂ ਮਾਂ ਦੀ ਇੱਕ ਨਜ਼ਮ ਹੈ ਜਿਹੜੀ ਮਾਂ ਬੰਦਾ ਪੜ੍ਹੇ ਤੇ ਵਾਕਈ ਦਿਲ ਭਰ ਜਾਂਦਾ ਅਗਲੇ ਹਫਤੇ ਦਾ ਪ੍ਰੋਗਰਾਮ ਵੈਸੇ ਮੈਂ ਐਂਡ ਚ ਦੱਸਦਾ ਹੁੰਦਾ ਪਰ ਤੁਸੀਂ ਸੁਣ ਲਿਓ ਜ਼ਰੂਰ ਐਂਡ ਚ ਵੀ ਅਗਲੇ ਹਫਤੇ ਦਾ ਜਿਹੜਾ ਪ੍ਰੋਗਰਾਮ ਹੈ ਅਸੀਂ ਉਹ ਰੱਖਿਆ ਪੇਰੈਂਟਸ ਦੇ ਉੱਪਰ ਹੈ ਯਾਨੀ ਕਿ ਮਾਂ ਬਾਪ ਇਕੱਠਿਆਂ ਦਾ ਕਿਉਂਕਿ ਆਪਾਂ ਕਈ ਵਾਰੀ ਮਾਂ ਦਾ ਰੱਖ ਦਿੰਦੇ ਕਈ ਵਾਰੀ ਬਾਪ ਦਾ ਰੱਖ ਦਿੰਦੇ ਹਾਂ ਪਰ ਅਗਲੀ ਜਿਹੜਾ ਅਗਲੇ ਹਫਤੇ ਦਾ ਸਾਡਾ ਪ੍ਰੋਗਰਾਮ ਹੈ ਉਹ ਮਾਂ ਬਾਪ ਇਕੱਠਿਆਂ ਦਾ ਆ ਸੋ ਜ਼ਰੂਰ ਤੁਸੀਂ ਉਹਦੇ 'ਚ ਆਪਣੀ ਨਜ਼ਮ ਨੂੰ ਪੂਰਾ ਕਰਿਓ ਔਰ ਸਭ ਤੋਂ ਬੜੀ ਵਧੀਆ ਗੱਲ ਹੈ ਕਿ ਜਰਮਨ ਤੋਂ ਹੀ ਤੁਹਾਡੇ ਸ਼ਾਇਰ ਨੇ ਸ਼ਰਤ ਅਰੀ ਸਾਹਿਬ ਉਹ ਆ ਰਹੇ ਨੇ ਇਸ ਪ੍ਰੋਗਰਾਮ ਵਿੱਚ ਸੋ ਜਿਹੜੇ ਅਗਲੀ ਵਾਰ ਦੇ ਸ਼ਾਇਰ ਨੇ ਉਹ ਆਪਣੇ ਤੁਹਾਡੇ ਆਪਣੇ ਪਾਕਿਸਤਾਨੀ ਵੀਰ ਨੇ ਬਸ਼ਰਤ ਸਾਹਿਬ ਸੋ ਆਸ ਕਰਾਂਗਾ ਤੁਸੀਂ ਅਗਲੇ ਹਫਤੇ ਜ਼ਰੂਰ ਸ਼ਿਰਕਤ ਕਰੋਗੇ ਆਪਣੀ ਮਾਂ ਦੀ ਨਜ਼ਮ ਨਾਲ ਸੋ ਥੈਂਕ ਯੂ ਤੁਹਾਡੇ ਆਉਣ ਦਾ ਤਾਂ ਜੀ ਦੇਖਿਆ ਇਹ ਸਾਡੇ ਜਰਮਨ ਦੇ ਪਾਕਿਸਤਾਨੀ ਭਰਾ ਨੇ ਸਾਡੇ ਕਹਿੰਦੇ ਨੇ ਉਹ ਮੁਲਕ ਵੀ ਸਾਡਾ ਹੀ ਹੈ ਕਿਉਂਕਿ ਸਾਡਾ ਹਿੱਸਾ ਹੀ ਹੈ ਸਾਡੇ ਸਾਡੇ ਜਿਗਰ ਦੇ ਟੁਕੜੇ ਨੇ ਉਹ ਵੀ ਕਿਉਂਕਿ ਸਾਡੇ ਅਸੀਂ ਇਕੱਠੇ ਸਾਂਝ ਇੱਕੋ ਹੀ ਰਹੀ ਹੈ ਆਪਣੀ ਹਨਾ ਔਰ ਇਹ ਬਹੁਤ ਵਧੀਆ ਬੋਲ ਕੇ ਜਾਂਦੇ ਨੇ ਸਾਡੇ ਵਿੱਚ ਤੁਸੀਂ ਕੁਛ ਕਹਿਣ ਲੱਗੇ ਸੀ ਉਸ ਵੇਲੇ ਪਹਿਲਾਂ ਹਨਾ ਹਾਂਜੀ ਮੈਂ ਵੀ ਜਿੱਦਾਂ ਆਪਾਂ ਗੱਲ ਕੀਤੀ ਸੀ ਜਿੱਦਾਂ ਉੱਥੋਂ ਇੰਡੀਆ ਤੋਂ ਇੱਥੇ ਆਉਂਦੇ ਆ ਮੁੰਡੇ ਰੋਜ਼ਗਾਰ ਲਈ ਕੰਮ ਕਰਨ ਲਈ ਕਿਉਂਕਿ ਉੱਥੇ ਕਾਫੀ ਪ੍ਰੋਬਲਮਸ ਹੁੰਦੀਆਂ ਉਹਨਾਂ ਬਾਰੇ ਮੈਂ ਰਲੀ ਮਿਲੀ ਜੀ ਕਵਿਤਾ ਲਿਖੀ ਸੀ ਆਜੋ ਫਿਰ ਆਜੋ ਕਦੇ ਕਦੇ ਇੱਕ ਚੀਜ਼ 'ਚ ਹੀ ਉੱਠਦੀ ਰਹਿੰਦੀ ਏ ਉੱਠਦੀ ਰਹਿੰਦੀ ਏ ਕਦੇ ਕਦੇ ਇੱਕ ਚੀਜ਼ 'ਚ ਹੀ ਉੱਠਦੀ ਰਹਿੰਦੀ ਏ ਉੱਠਦੀ ਰਹਿੰਦੀ ਏ ਜੋ ਬਣ ਕਵਿਤਾ ਮਨ ਮੇਰੇ 'ਚੋਂ ਫੁੱਟਦੀ ਰਹਿੰਦੀ ਏ ਕਦੇ ਕਦੇ ਇੱਕ ਚੀਜ਼ ਜਦ ਤੋਂ ਜਾਣੀਆਂ ਧੀਆਂ ਨਹੀਂ ਮਹਿਫੂਜ਼ ਕਿਤੇ
जातो जानिया तिया नहीं महफूज किते, जान मेरी ये सोच सोच के टुटदी रहिंदी है, टुटदी रहिंदी है। किरती हल पल को खून पसीना इक करे, किसान हर पल खून पसीना इक करे, ओनू पर सरमाएदारी लुटदी रहिंदी है, लुटदी रहिंदी है। पढ़ना छड जद बाल भी पटकन रोटी लई, पढ़ना छड जद बाल भी पटकन रोटी लई, वेखो नानू तड़प भी लुकदी रहिंदी है। रिश्वत खोरी खा गई सुपने लोकां दे, रिश्वत खोरी खा गई सुपने लोकां दे, सदरां दी तंद ताही टुटदी रहिंदी है। चढ़दे सूरज आसां दा गुरमेल जदों, चढ़दे सूरज आसां दा गुरमेल जदों, किरन आस दी वेखां नित जो फुटदी रहिंदी है, फुटदी रहिंदी है। क्या बात है भैन जी, बहुत वधिया तुसीं सुनाई है। गल मैनूं लगदा कॉल आ गई, आपां कॉल लैंदे ते उस तों बाद फिर गल करदे हां। हाँ जी, सति श्री अकाल जी, सति श्री अकाल जी। हैलो, हाँ जी, सति श्री अकाल जी। हाँ जी डॉक्टर साहब, तुहानू ते बीबी जी नू ते स्टाफ दर्शकों नू गुरदेव सिंह भोगल वालों वाहिगुरु जी का खालसा वाहिगुरु जी की फतेह। भोगल जी, की हाल चाल है, ठीक हो तुसी? हाँ जी बिल्कुल डॉक्टर साहब, बिल्कुल ठीक ठाक है जी। हाँ जी, की लेके आए हो अज? लो भी बहुता समा नहीं होना अपने को। हाँ जी हाँ जी, मैं तो उस वेले का ट्राई करी जाना, जो नंबर लाया उस वेले का ट्राई करदा हां। ऐदा रे, तुसी तां साडे कहिंदे साडे पक्के दर्शक हां ना, तुहाडे तक तुहाडा अपना घर है, तुसी जदों मर्जी आ सकदे हां। बाकी नवे साडे जिहड़े श्रोते ने, असीं उन्हां नूं मौका देई जा रहे हुण बार बार, क्योंकि वधिया ਤੁਹਾਡੀ ਸਾਰਿਆਂ ਦੀ ਪਿਆਰ ਦੇ ਸਦਕਾ ਇਹ ਪ੍ਰੋਗਰਾਮ ਵਧੀਆ ਚੱਲ ਰਿਹਾ। ਔਰ ਮੈਨੂੰ ਕਈ ਲੋਕਾਂ ਨੇ ਡਿਮਾਂਡ ਵੀ ਕੀਤੀ ਕਿ ਆਪਾਂ ਪ੍ਰੋਗਰਾਮ ਨੂੰ ਲੰਬਾ ਕਰੀਏ, ਪਰ ਦੇਖਦੇ ਹਾਂ ਅੱਗੇ ਕੀ ਹੋ ਸਕਦਾ ਆ। ਸੋ ਤੁਸੀਂ ਇਸ ਤੋਂ ਪਹਿਲਾਂ ਆਪਣੀ ਕਵਿਤਾ ਜਿਹੜੀ ਹੈ ਸਾਡੇ ਨਾਲ ਸਾਂਝੀ ਕਰੋ। ਮੈਂ ਅਹਿਮਦ ਸਾਹਿਬ ਜਿਹੜੇ ਬੋਲ ਕੇ ਗਏ ਨੇ, ਬਹੁਤ ਵਧੀਆ ਸਾਡੇ ਯਾਰ ਦੋਸਤ ਨੇ, ਬੜੇ ਬੜੇ ਬਹੁਤ ਸਾਲਾਂ ਤੋਂ ਸਾਡੀ ਦੋਸਤੀ ਆ, ਅਸੀਂ ਇਕੱਠੇ ਮੀਡੀਆ 'ਤੇ ਜਾਂਦੇ ਰਹੇ ਹਮੇਸ਼ਾ। ਉਹਨਾਂ ਨੂੰ ਮੈਂ ਸਲਾਮ ਪੇਸ਼ ਕਰਦਾ ਅਤੇ ਲਓ ਮੈਂ ਕਵਿਤਾ ਪੜ੍ਹਨ ਲੱਗਾ। ਤੁਸੀਂ ਗੱਲ ਸ਼ੁਰੂ ਕੀਤੀ ਸੀਗੀ ਆਪਣੇ ਹੰਕਾਰ ਦੀ ਅਤੇ ਈਰਖਾ ਦੀ, ਅਤੇ ਬੰਦਾ ਬੰਦਾ ਹੀ ਨਹੀਂ ਰਿਹਾ ਅੱਜ। ਹਾਂਜੀ, ਉਹਦੇ ਤੇ ਹੈ ਤੇ ਖੁੱਲਾ ਹੀ, ਲੇਕਿਨ ਉਹਦੇ ਤੇ ਆ ਫਿਰ ਵੀ। ਅੱਛਾ ਜੀ, ਲਿਖਿਆ ਬਈ ਇਹ ਕੈਸਾ ਦੁਨੀਆਂ ਦਾ ਇੱਕ ਦਸਤੂਰ ਡਿੱਠਾ, ਇਹ ਕੈਸਾ ਦੁਨੀਆਂ ਦਾ ਇੱਕ ਦਸਤੂਰ ਡਿੱਠਾ, ਚਿੜੀਆਂ ਮੋਈਆਂ ਤੇ ਗਵਾਰ ਹੱਸ ਲੈਂਦੇ, ਸਾਰੀ ਉਮਰ ਹੀ ਦੁੱਧ ਪਿਆਓ ਭਾਵੇਂ ਕਾਲਾ ਨਾਗ ਫਿਰ ਵੀ ਹੈ ਡੱਸ ਲੈਂਦੇ। ਕੀ ਬਾਤ ਹੈ, ਕਹਿੰਦਾ ਬਦੀਆਂ ਕਰ ਕਰ ਇੰਝ ਹੀ ਬਦਕਾਰ ਬੰਦਾ, ਬਦੀਆਂ ਕਰ ਕਰ ਇੰਝ ਹੀ ਬਦਕਾਰ ਬੰਦਾ, ਕਰ ਆਪਣਾ ਪੂਰਾ ਨਿਤ ਝੱਸ ਲੈਂਦਾ ਹੈ, ਆਲਾ ਆਦਮੀ ਆਦਮੀਅਤ ਦੇ ਦੇਹ ਛੱਟੇ ਖੱਟ ਆਲਮ ਤੋਂ ਵੇਖੋ ਜੱਸ ਲੈਂਦਾ, ਯਾਰੋ ਖੱਟ ਆਲਮ ਤੋਂ ਵੇਖੋ ਜੱਸ ਲੈਂਦਾ। ਕੀ ਬਾਤ ਹੈ ਜੀ, ਬਹੁਤ ਸ਼ੁਕਰੀਆ ਬਈ। ਅੱਜ ਆਦਮੀ ਹੀ ਆਦਮੀ ਨੂੰ ਕਰੇ ਨਫ਼ਰਤ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਹਾਂਜੀ ਹਾਂਜੀ, ਅੱਜ ਆਦਮੀ ਹੀ ਆਦਮੀ ਨੂੰ ਕਰੇ ਨਫ਼ਰਤ, ਆਦਮ ਬੋ ਨਿਤ ਕਰੀ ਜਾਂਦਾ ਹੈ, ਉਹ ਜਿਸ ਬੇੜੇ ਤੇ ਚੜ ਕੇ ਆਰ ਪਾਰ ਹੋਣਾ, ਉਸਨੂੰ ਪਾਪਾਂ ਅਪਰਾਧਾਂ ਨਾਲ ਭਰੀ ਜਾਂਦਾ। ਕੀ ਬਾਤ ਹੈ ਜੀ ਬਈ, ਆਦਮੀ ਨਾਲੋਂ ਸ਼ੁਕਰੀਆ, ਆਦਮੀ ਨਾਲ ਨਾ ਵੱਡਾ ਕੋਈ ਅੱਤਵਾਦੀ, ਆਦਮੀ ਨਾਲੋਂ ਨਾ ਵੱਡਾ ਕੋਈ ਅੱਤਵਾਦੀ, ਹੋਵੇ ਸਾਧ ਤੇ ਭਾਵੇਂ ਸਾਧਵੀ ਕੋਈ, ਇਸ ਸੱਚ ਵੱਲ ਵੀ ਨਹੀਂ ਧਿਆਨ ਕੋਈ, ਦਮ ਆਇਆ ਹੀ ਬੰਦਾ ਆਦਮੀ ਕੋਈ। ਕੀ ਬਾਤ ਹੈ ਜੀ, ਆਦਮੀ ਨਾਲੋਂ ਨਾ ਵੱਡਾ ਕੋਈ ਅੱਤਵਾਦੀ, ਹੋਵੇ ਸਾਧ ਤੇ ਭਾਵੇਂ ਸਾਧਵੀ ਕੋਈ, ਹੋਏ ਇਸ ਸੱਚ ਵੱਲ ਵੀ ਨਹੀਂ ਧਿਆਨ ਕੋਈ, ਦਮ ਆਇਆ ਹੀ ਹੁੰਦਾ ਆਦਮੀ ਕੋਈ, ਯਾਰੋ ਦਮ ਆਇਆ ਹੀ ਹੁੰਦਾ ਆਦਮੀ ਕੋਈ। ਕੀ ਬਾਤ ਹੈ ਬਈ, ਜੇਕਰ ਆਦਮੀ ਬਣ ਕੇ ਆਦਮੀਅਤ ਨੂੰ ਸਮਝਿਆ ਨਾ, ਜੇਕਰ ਆਦਮੀ ਬਣ ਕੇ ਆਦਮੀਅਤ ਨੂੰ ਸਮਝਿਆ ਨਾ, ਜੀਵਨ ਵਿੱਚ ਫਿਰ ਭਲਾ ਖੱਟਿਆ ਕੀ, ਕੋਈ ਆਦਮ ਖੋਰ ਖੁਦਾਈ ਨੂੰ ਲਾਏ ਖੋਰਾ, ਉਹਦੇ ਵੱਟੇ ਦੱਸੋ ਕੀ ਵੱਟਿਆ ਕੀ। ਕੀ ਬਾਤ ਹੈ ਜੀ, ਜੇਕਰ ਆਦਮੀ ਬਣ ਕੇ ਆਦਮੀਅਤ ਨੂੰ ਸਮਝਿਆ ਨਾ, ਜੀਵਨ ਵਿੱਚ ਫਿਰ ਭਲਾ ਖੱਟਿਆ ਕੀ, ਆਦਮ ਖੋਰ ਖੁਦਾਈ ਨੂੰ ਲਾਏ ਖੋਰਾ, ਉਹਦੇ ਵੱਟੇ ਦੱਸ ਤੂੰ ਵੱਟਿਆ ਕੀ। ਬਈ ਕਿਤੇ ਕਰਮ ਕਾਂਡਾਂ ਨੂੰ ਹੀ ਧਰਮ ਕਹੀ ਜਾਂਦਾ,
ਕਿਤੇ ਕਰਮ ਕਾਂਡਾਂ ਨੂੰ ਹੀ ਧਰਮ ਕਹੀ ਜਾਣਾ ਹੈ, ਕਿਤੇ ਵਾਦ ਵਿਵਾਦ ਹੀ ਸੁੱਚ ਤੇ ਝੂਠ ਦਾ ਏ। ਓਏ ਐਵੇਂ ਧਰਮ ਨੂੰ ਕਰੀ ਬਦਨਾਮ ਜਾਣਾ, ਅਸਲੀ ਝਗੜਾ ਹੀ ਸੱਚ ਤੇ ਝੂਠ ਦਾ ਹੈ। ਕਿਆ ਬਾਤ ਹੈ ਜੀ, ਆਪਣੇ ਡਾਕਟਰ ਸਾਹਿਬ ਆਖਰੀ ਬੰਦ ਬੋਲ ਕੇ ਤੁਹਾਤੋਂ ਖਿਮਾ ਲਿਖਿਆ ਬਈ, ਆਦਮੀ ਅਖਵਾ ਆਦਮੀ ਲਫ਼ਜ਼ ਨੂੰ ਲਾਜ ਲਾਈ, ਆਦਮੀ ਅਖਵਾ ਆਦਮੀ ਲਫ਼ਜ਼ ਨੂੰ ਲਾਜ ਲਾਈ, ਆਦਮੀ ਬਣ ਕੇ ਜ਼ਰਾ ਵਿਖਾ ਤਾਂ ਸਹੀ, ਓਏ ਕਿਹੜੇ ਰੰਗ ਦਾ ਰਗਾਂ ਚ ਲਹੂ ਵਗਦਾ, ਸਾਡੇ ਕੰਨੀ ਬਲੇਲ ਪਾ ਤਾਂ ਸਹੀ। ਕਿਆ ਬਾਤ ਹੈ ਜੀ, ਆਦਮੀ ਅਖਵਾ ਆਦਮੀ ਲਫ਼ਜ਼ ਨੂੰ ਲਾਜ ਲਾਈ, ਆਦਮੀ ਬਣ ਕੇ ਜ਼ਰਾ ਵਿਖਾ ਤਾਂ ਸਹੀ, ਓਏ ਕਿਹੜੇ ਰੰਗ ਦਾ ਰਗਾਂ ਚ ਲਹੂ ਵਗਦਾ, ਸਾਡੇ ਕੰਨੀ ਬਲੇਲ ਪਾ ਤਾਂ ਸਹੀ। ਬਈ ਹਰ ਸ਼ੈ ਵਿੱਚ ਹਰੀ ਦਾ ਵਾਸ ਹੁੰਦਾ, ਹਰ ਸ਼ਹਿ ਵਿੱਚ ਹਰੀ ਦਾ ਵਾਸ ਹੁੰਦਾ, ਕੇਵਲ ਬਦਲ ਉਹ ਆਪਣਾ ਭੇਖ ਲੈਂਦਾ, ਓਏ ਜੇਕਰ ਸੱਚਮੁੱਚ ਹੀ ਤੂੰ ਅਸ਼ਰਫੁਲ ਮਖਲੂਕਾਤ ਹੁੰਦਾ, ਭੋਗਲ ਤੇਰੇ ਚੋਂ ਭਗਵਾਨ ਵੇਖ ਲੈਂਦਾ, ਯਾਰਾ ਜੇਕਰ ਸੱਚਮੁੱਚ ਹੀ ਤੂੰ ਅਸ਼ਰਫੁਲ ਮਖਲੂਕਾਤ ਹੁੰਦਾ, ਭੋਗਲ ਤੇਰੇ ਚੋਂ ਭਗਵਾਨ ਨੂੰ ਵੇਖ ਲੈਂਦਾ, ਓਏ ਭੋਗਲ ਤੇਰੇ ਚੋਂ ਭਗਵਾਨ ਨੂੰ ਵੇਖ ਲੈਂਦਾ। ਕਿਆ ਬਾਤ ਹੈ ਭਗਵਾਨ ਸਾਹਿਬ, ਸਲਾਮ ਤੁਹਾਡੀ ਕਲਮ ਨੂੰ। ਵਾਕਈ ਆਦਮੀ ਆਦਮੀ ਰਿਹਾ ਹੀ ਨੀ, ਬੰਦਾ ਬੰਦਾ ਰਿਹਾ ਹੀ ਨੀ ਯਾਰ, ਬੰਦਾ ਬੰਦਾ ਸ਼ਬਦ ਨੂੰ ਲਾਜ ਲਾ ਕੇ ਰੱਖ ਦਿੱਤੀ ਹੈ। ਸਹੀ ਗੱਲ ਹੈ ਭਗਵਾਨ ਸਾਹਿਬ, ਬਹੁਤ ਵਧੀਆ, ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿੱਦਾਂ ਇਹਨਾਂ ਨੇ ਭਗਵਾਨ ਸਾਹਿਬ ਨੇ ਕਿਹਾ ਗੁਰਮੇਲ ਕੌਰ ਜੀ, ਵੀ ਬੰਦਾ ਅੱਜ ਕੱਲ੍ਹ ਬੰਦਾ ਰਿਹਾ ਹੀ ਨੀ ਹੈਗਾ, ਹਨਾ, ਨਫ਼ਰਤਾਂ ਇੰਨੀਆਂ ਹੋ ਗਈਆਂ, ਇਨਸਾਨ ਹੈ ਹੀ ਨੀ ਦੇਖਦਾ ਕਿਸੇ ਪਾਸੇ ਵੀ, ਹਰ ਬੰਦੇ ਬਸ ਆਪਣੀ ਜਰਸ ਲਈ ਪਿੱਛੇ ਪਿਆ, ਇੱਕ ਦੂਸਰੇ ਪਿੱਛੇ ਪਿਆ। ਉਹ ਮੈਨੂੰ ਚਾਰ ਲਾਈਨਾਂ ਚੇਤੇ ਆ ਗਈਆਂ ਜਦੋਂ ਇਹ ਗੱਲ ਕਰ ਰਹੇ ਸੀਗੇ, ਕਹਿੰਦੇ ਨਫ਼ਰਤੋਂ ਕਾ ਅਸਰ ਦੇਖਾ, ਨਫ਼ਰਤੋਂ ਕਾ ਅਸਰ ਦੇਖਾ, ਜਾਨਵਰੋਂ ਕਾ ਬਟਵਾਰਾ ਹੋ ਗਿਆ, ਗਾਏ ਹਿੰਦੂ ਕੀ ਹੋ ਗਈ ਔਰ ਬੱਕਰਾ ਮੁਸਲਮਾਨ ਕਾ ਹੋ ਗਿਆ, ਹਨਾ। ਮੰਦਿਰ ਮੇ ਹਿੰਦੂ ਦੇਖੇ, ਮਸਜਿਦ ਮੇ ਮੁਸਲਮਾਨ ਦੇਖੇ, ਮੰਦਿਰ ਮੇ ਹਿੰਦੂ ਦੇਖੇ ਔਰ ਮਸਜਿਦ ਮੇ ਮੁਸਲਮਾਨ ਦੇਖੇ, ਜਬ ਸ਼ਾਮ ਕੋ ਮੈਂ ਖਾਣੇ ਗਿਆ ਤਬ ਜਾ ਕੇ ਇਨਸਾਨ ਦੇਖੇ। ਸੋ ਜਿਹੜੇ ਇਨਸਾਨ ਆਪਾਂ ਇਹ ਵੰਡੇ ਵੰਡ ਹੋ ਚੁੱਕੇ ਨਾ ਧਰਮ ਜਾਤ ਪਾਤ ਦੇ, ਇਹ ਨਹੀਂ ਹੋਣੇ ਚਾਹੀਦੇ। ਆਪਾਂ ਇਨਸਾਨ ਹਾਂ, ਰੱਬ ਨੇ ਇੱਕ ਬਣਾ ਕੇ ਸਾਨੂੰ ਭੇਜਿਆ। ਗੁਰਮੇਲ ਕੌਰ ਜੀ, ਟਾਈਮ ਸਾਡੇ ਕੋਲ ਬਹੁਤ ਥੋੜ੍ਹਾ ਰਹਿ ਗਿਆ ਆ, ਜੇ ਤੁਸੀਂ 2 ਮਿੰਟਾਂ 'ਚ ਆਪਣੀ ਕੋਈ ਗੱਲ ਕਰਨਾ ਚਾਹੁੰਦੇ ਸਾਡੇ ਦਰਸ਼ਕਾਂ ਨਾਲ, ਉਹ ਸਾਂਝ ਕਰ ਲਓ, ਕਿਉਂਕਿ ਸਾਡੇ ਕੋਲ ਟਾਈਮ ਦੀ ਕਹਿੰਦੇ ਪਾਬੰਦੀ ਹੈ, ਟਾਈਮ ਬਹੁਤ ਬਲਵਾਰ ਹੁੰਦਾ ਆ। ਸੋ ਜੇ ਤੁਸੀਂ ਕੁਛ ਕਹਿਣਾ ਚਾਹੁੰਦੇ ਕਹਿ ਲਓ ਸਾਡੇ ਦਰਸ਼ਕਾਂ ਨੂੰ। ਹਾਂਜੀ ਬੋਲੋ ਜੀ, ਹੈਗੀ ਤੁਸੀਂ 2 ਮਿੰਟ ਚ ਟਰਾਈ ਕਰੂੰਗੀ। ਹਾਂਜੀ, ਇਹ ਹੈਗੀ ਅੱਜ ਜਿਹੜੀ ਆਪਾਂ ਗੱਲ ਕਰ ਹੀ ਰਹੇ ਹਾਂ ਕਿ ਇਨਸਾਨ ਇਨਸਾਨ ਨਹੀਂ ਰਹਿ ਗਿਆ, ਅਸੀਂ ਇਸੇ ਕਰਕੇ ਅਸੀਂ ਅੱਜ ਜਿਹੜਾ ਖਮਿਆਜ਼ਾ ਭੁਗਤ ਰਹੇ ਹਾਂ। ਆਈ ਥਿੰਕ ਰੱਬ ਨੇ ਕੋਈ ਸਜ਼ਾ ਹੀ ਦਿੱਤੀ ਸਾਨੂੰ ਉਹਦੇ ਬਾਰੇ ਮੈਂ। ਅਸੀਂ ਮੈਂ ਵਿੱਚ ਭੁੱਲ ਗਏ ਮਾਲਿਕਾ, ਖੁਦ ਮਨ ਖੁਦ ਦੀਆਂ ਦਲੇਰੀਆਂ ਨੂੰ ਲੈ ਬਖਸ਼ ਮਾਲਿਕਾ, ਲੈ ਬਖਸ਼ ਮਾਲਿਕਾ, ਭੁੱਲ ਗਏ ਸੀ ਬਖਸ਼ੀਆਂ ਰਹਿਮਤਾਂ ਤੇਰੀਆਂ ਨੂੰ ਲੈ ਬਖਸ਼ ਮਾਲਿਕਾ। ਇਨਸਾਨ ਡਰੇ ਇਨਸਾਨਾਂ ਤੋਂ, ਹਰ ਇੱਕ ਪੈ ਪੀ ਤੂਫਾਨਾਂ ਤੋਂ, ਡਰ ਆਉਂਦਾ ਇਨਸਾਨ ਡਰੇ ਇਨਸਾਨਾਂ ਤੋਂ, ਹਰ ਇੱਕ ਪੈ ਪੀ ਤੂਫਾਨਾਂ ਤੋਂ, ਹਰ ਦਰ ਤੇ ਕੁੰਡੇ ਵੱਜ ਗਏ ਨੇ, ਦਰ ਡਰ ਆਉਂਦਾ ਬੰਦ ਮਕਾਨਾਂ ਤੋਂ, ਰਾ ਸੁੰਨੇ ਗਲੀਆਂ ਸੁੰਨੀਆਂ ਨੇ, ਦਿਲ ਤਰਸ ਗਏ ਨੇ ਫੇਰੀਆਂ ਨੂੰ ਲੈ ਬਖਸ਼ ਮਾਲਿਕਾ, ਬਖਸ਼ ਮਾਲਿਕਾ, ਭੁੱਲ ਗਏ ਸੀ ਬਖਸ਼ੀਆਂ ਰਹਿਮਤਾਂ ਤੇਰੀਆਂ ਨੂੰ, ਗੁਰੂ ਘਰਾਂ ਚੋਂ ਚੁੱਕਿਆ ਲੰਗਰ, ਲੱਗੇ ਜੰਦਰੇ ਚਰਚ ਤੇ ਮੰਦਰ ਨੂੰ, ਕਾਜ਼ੀ ਭੁੱਲੇ ਨਮਾਜ਼ਾਂ ਦਾਤਾ, ਜਗਤ ਵਾੜਤਾ ਅੰਦਰ ਤੂੰ, ਧਰਮ ਦੇ ਨਾਂ ਤੇ ਹੁੰਦਾ ਪਾਪ ਤੱਕ ਸ਼ਾਇਦ ਅੱਖਾਂ ਵੇਰੀਆਂ ਤੂੰ ਲੈ ਬਖਸ਼ ਮਾਲਿਕਾ, ਪੰਛੀ ਪਸ਼ੂ ਤੇ ਪੌਦੇ ਸਹਿਮੇ, ਇਹ ਕੀ ਭਾਣਾ ਵਰਤ ਗਿਆ, ਇਨਸਾਨ ਨਾ ਟਿਕ ਕੇ ਬਹਿੰਦਾ ਸੀ ਹੁਣ ਕਿਹੜੇ ਖੂੰਜੇ ਗਰਕ ਗਿਆ, ਰੋਖੋ ਈਰਖਾ ਨਫ਼ਰਤ ਲਾਲਚ ਵਿੱਚ ਝੁੱਲੀਆਂ ਜ਼ੁਲਮ ਹਨੇਰੀਆਂ ਨੂੰ ਲੈ ਬਖਸ਼ ਮਾਲਿਕਾ, ਸਾਇੰਸਦਾਨ ਤੇ ਡਾਕਟਰ ਹੋ ਗਏ ਫੇਲ ਜੋ ਅਕਲਾਂ ਵਾਲੇ ਵੇ, ਮਾਲਕ ਮੁਲਖਾਂ ਸਮੁੰਦਰਾਂ ਤੇਲਾਂ ਦੇ ਬਹਿ ਗਏ ਮਾਰ ਕੇ ਤਾਲੇ ਵੇ, ਕੱਲੇ ਕੱਲੇ ਦੇ ਸੰਘਾ ਦੇ ਤੀ ਸ਼ਿਕੜੀ, ਰੱਬਾ ਮੰਨ ਗਏ ਸਕੀਮਾਂ ਤੇਰੀਆਂ ਨੂੰ ਲੈ ਬਖਸ਼ ਮਾਲਿਕਾ। ਕਿਆ ਬਾਤ ਹੈ, ਹਾਂਜੀ ਅਖੀਰ ਤੇ, ਹਾਂਜੀ ਮੈਂ ਛੋਟਾ ਜਿਹਾ ਬਸ ਇਹੀ ਸੁਨੇਹਾ ਬੇਨਤੀ ਕਰਨੀ ਕਿ ਸਾਨੂੰ ਇਨਸਾਨ ਨੂੰ ਇਨਸਾਨ ਸਮਝਣਾ ਚਾਹੀਦਾ, ਇਨਸਾਨੀਅਤ ਦੀ ਕਦਰ ਕਰਨੀ ਚਾਹੀਦੀ, ਪੈਸਾ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਧਨ ਦੌਲਤ ਹੱਥਾਂ ਦੀ ਮੈਲ ਆਉਂਦੇ ਜਾਂਦੇ ਰਹਿੰਦੇ ਆ, ਪਰ ਮੇਰਾ ਜ਼ਿੰਦਗੀ ਦਾ ਤਜਰਬਾ ਆ, ਪਰਸਨਲ ਤਜਰਬਾ ਜਿਹੜਾ ਸਾਡਾ, ਜੇ ਅਸੀਂ ਦੂਜਿਆਂ ਦੀ ਕਦਰ ਕਰਦੇ ਹਾਂ
ਤੇ ਤੁਹਾਡੀ ਕਦਰ ਆਟੋਮੈਟਿਕ ਕਿਤੇ ਕਿ ਜਿੱਥੇ ਵੀ ਜਾਂਦੇ ਤੁਹਾਡੀ ਹੁੰਦੀ ਆ ਤੇ ਜੇ ਤੁਸੀਂ ਦੂਜਿਆਂ ਦਾ ਭਲਾ ਕਰਦੇ ਤੁਹਾਡਾ ਭਲਾ ਆਪੇ ਹੀ ਹੁੰਦਾ ਜਾਂਦਾ ਜੇ ਤੁਸੀਂ ਦੂਜਿਆਂ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਤੇ ਤੁਹਾਨੂੰ ਪਰਮਾਤਮਾ ਉੱਪਰ ਜਾਣ 'ਚ ਹਮੇਸ਼ਾ ਮਦਦ ਕਰਦਾ ਹੈ ਕਿ ਹਮੇਸ਼ਾ ਪਿਆਰ ਵੰਡੋ ਤੇ ਪਿਆਰ ਲਾਓ ਹਾਂਜੀ ਗੁਰਮੇਲ ਕੌਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਸ ਪ੍ਰੋਗਰਾਮ ਸ਼ਿਰਕਤ ਕੀਤੀ ਹੈ ਆਪਣੇ ਰਜੇਵਿਆਂ 'ਚੋਂ ਟਾਈਮ ਕੱਢ ਕੇ ਸਾਡੇ ਕੋਲ ਆਇਓ ਸਿੱਖ ਵਾਰੀ ਤਹਿ ਦਿਲੋਂ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ ਹਾਂਜੀ ਤੁਹਾਡਾ ਵੀ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਤੇ ਪ੍ਰੋਗਰਾਮ ਸੁਣਨ ਵਾਲੇ ਸਰੋਤਿਆਂ ਨੂੰ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਸੁਣ ਕੇ ਸਾਡਾ ਹੌਸਲਾ ਵਧਾਉਣ ਲਈ ਥੈਂਕ ਯੂ ਭੈਣ ਜੀ ਥੈਂਕ ਯੂ ਸੋ ਇਹ ਸੀ ਸਾਡੇ ਗੁਰਮੇਲ ਕੌਰ ਭੈਣ ਜੀ ਪਿਆਰੇ ਦਰਸ਼ਕੋ ਹੁਣ ਮੈਂ ਦੱਸ ਦਵਾਂ ਟਾਈਮ ਹੋ ਗਿਆ ਅਤੇ ਅਗਲੀ ਵਾਰ ਜਿਹੜਾ ਮੈਂ ਪਹਿਲਾਂ ਵੀ ਕਿਹਾ ਜਿਹੜਾ ਟੋਪਿਕ ਹੈ ਉਹ ਹੈਗਾ ਆ ਪੇਰੈਂਟਸ ਯਾਨੀ ਕਿ ਮਾਂ ਬਾਪ ਇਕੱਠੇ ਆਪਾਂ ਇੱਕ ਸਾਂਝਾ ਪ੍ਰੋਗਰਾਮ ਕਰਨਾ ਮਾਂ ਬਾਪ 'ਤੇ ਕਿਉਂਕਿ ਲੋਕ ਮਾਂ 'ਤੇ ਕਰਦੇ ਆ ਬਾਪ 'ਤੇ ਕਰਦੇ ਆ ਲੇਕਿਨ ਅਸੀਂ ਇਕੱਠਾ ਪੇਰੈਂਟਸ 'ਤੇ ਕਰਨਾ ਆ ਸੋ ਰੈਡੀ ਹੋ ਜਾਓ ਤੁਸੀਂ ਅਗਲੇ ਹਫ਼ਤੇ ਲਈ ਔਰ ਅਗਲੇ ਹਫ਼ਤੇ ਜਿਹੜੇ ਸ਼ਾਇਰ ਨੇ ਉਹ ਸਾਡੇ ਪਾਕਿਸਤਾਨੀ ਸ਼ਾਇਰ ਨੇ ਜੋ ਜਰਮਨ ਤੋਂ ਹੈ ਉਹ ਆ ਰਹੇ ਸਾਡੇ ਵਿੱਚ ਅਤੇ ਉਮੀਦ ਕਰਦਾ ਕਿ ਤੁਸੀਂ ਵਧੀਆ ਲਿਖੋਗੇ ਅਤੇ ਸਾਡੇ ਨਾਲ ਵਧੀਆ ਸਾਂਝ ਪਾਓਗੇ ਸੋ ਅਗਲੇ ਹਫ਼ਤੇ ਤੱਕ ਸਾਨੂੰ ਦੋ ਯਾਦ ਤੁਸੀਂ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਅਤੇ ਆਪਣੀ ਦੁਆਵਾਂ 'ਚ ਮੈਨੂੰ ਯਾਦ ਰੱਖਣਾ ਰੱਬ ਰੱਖ